जस टीवी देख रहे हो तुसीं, मैं KP सिंह तुहाडा स्वागत करदा। करतारपुर लांघे की उसारी का काम जो उ तक मुकम्मल नहीं हो जाता उ तक सियासत होगी तो सियासत लगातार हो रही है। दोनों मुल्कों के विचाले जी गलबात कदे रुकती है कदे तुरती है कि इस विचाले एक दूजे को चिट्ठियां लिखन का सिलसिला भी चलता है, पर इस विचाले बयानबाजी जी हो रही है। श्रोमणी अकाली दल के प्रधान ने एक यहोजे बयान दिए हैं जिंदे विच पाकिस्तान की निखेधी की गई है कि पाकिस्तान वल्लों लांघे की उसारी का जिहड़ा काम है वह ढिल्ला किया जा रहा है। तो इस सब के विचाले जो करतारपुर लांघे तो दोनों मुल्क अपने अपने दावे करते हों तो फिर इससे सवाल पूछने लाजमी होंगे है कि करतारपुर लांघे तो अड़िके वाले बयान क्यों। पांच सौ पंजावें प्रकाश पुरब तो करतारपुर लांघे के मुतलक जो कुछ भी हो रहा उससे सियासत हो रही है, जिस करके बहस भी कर रहे हैं। असं बहस कर रहे हैं जिहड़े पॉइंट से गल करनी है कि तुम दस दिए। पांच सौ पंजावें प्रकाश पुरब मौके समागम सने करतारपुर लांघे से सियासत जारी है। करतारपुर लांघे से श्रोमणी अकाली दल के प्रधान ने प्रैस कॉन्फ्रेंस की है। भारत वाले पास लांघे की उसारी संबंधित वीडियो भी जारी किया। भारत सरकार को सुखबीर सिंह बादल ने लांघे के काम का सेहरा दिता। बादल ने लांघे के कामों में देरी पाकिस्तान की निखेधी की है। पांच सौ पंजावें प्रकाश पुरब मौके PM मोदी को सदा देने भी सियासत पाकी है। पंजाब के कैबिनेट मंत्री चरणजीत सिंह चन्नी की सुखबीर को नसीहत है, समागम में सियासी रंगत ना दो। चन्नी का दावा समागम लिए PM पहला ही भर चुके हैं हामी, जबकि श्रोमणी अकाली दल के वफद ने PM वालों सदा कबूलन का दावा किया। इस पर भी सियासत पक रही है। सुखबीर सिंह बादल ने कहा कि पहले सुन लिए। आज जो मेन प्लैन है शाहपुर जी पॉलन जी जी इंडिया की टॉप कंपनी है, दे हैव गॉट अ टर्नकी कॉन्ट्रैक्ट एंड आ जो जिमें तुम देख रहे हो आ 30th अक्टूबर तक कंप्लीट हो जाऊ। टोटल कॉस्ट एरी कली कॉम्पलैक्स दी इज 177 करोड़। गवर्नमेंट ऑफ इंडिया ने तो अपना काम कंप्लीट कर देना है, पर पाकिस्तान साइड तो दे आर डिलेइंग द वर्क। गवर्नमेंट ऑफ इंडिया का 30 अक्टूबर तक 99% भी रेडी, थोड़ा मोटा जी रह गया तो रह गया 100% रेडी। पाकिस्तान तो मैं लगता हले 25-30% ही जिहड़ा होया। एंड दूजी गल है ऐ लगता जिवें पाकिस्तान गवर्नमेंट इज ट्राइंग टू बैक ट्रैक फ्रॉम द कमिटमेंट। हुण गवर्नमेंट ऑफ इंडिया सिंह घट तो घट 5,000 तक करो या 10,000 तक करो, ऑन स्पेशल ओकेजन स्पेशल 15,000-20,000 लोग हो, पर दे आर स्टक ऑन 700। पहले असी गल चली सी उन्होंने कि वीज़ा फ्री होए ते तुसी परमिट कोई वीज़ा लैन की लोड़ ना होए ते नो एंट्री फी। हुण दे आर सेइंग वी नीड वीज़ा प्लस एंट्री फी, दे वॉन्ट टू नो चार्ज फीस कि जिवें कोई पैसा कमाना हुंदा है कि दे वॉन्ट चार्ज अ फीस फॉर पैसेंजर। फिर गवर्नमेंट ऑफ इंडिया ने क्या, पहले उन्होंने क्या कले सिख जा सकते हैं पाकिस्तान वसिंग ओली और सिख, पर गवर्नमेंट ऑफ इंडिया ने कहा जी कि गुरु नानक नाम लेवा तो बहुत है, सारे धर्मां दे लोग सत जाना चाहते हैं। सो दिस इज अनदर डिस्प्यूट विच इज कमिंग। बड़ा सवाल इस बहस के जो पूछा जाएगा, सवाल यह पूछा जाएगा करतारपुर लांघे तो सुखबीर सिंह बादल के बयान ने कि सियासत में हवा दी है। इस सवाल से बहस करा, पैनल साडा मौजूद है, उन्होंने तुहाडा तारुफ करा रहे हैं। नील गर्ग साहब आम आदमी पार्टी के बुलाए ने, नील गर्ग थोड़ा बहुत स्वागत है। हरजीत सिंह भुल्लर भारतीय जनता पार्टी बुला रहे हैं, भुल्लर साहब थोड़ा बहुत स्वागत है। चरणजीत सिंह बराड़ श्रोमणी अकाली दल बुला रहे हैं, बराड़ साहब थोड़ा बहुत स्वागत है। मुहम्मद खालिद पोलिटिकल एनालिस्ट तौर पर साडे मौजूद रहेंगे, खालिद साहब थोड़ा बहुत स्वागत है। चंचल मनोहर सिंह सीनियर जर्नलिस्ट ने, सीनियर पत्रकार ने, तो चेयरमैन ने सोसायटी फॉर प्रमोशन ऑफ पीस। दोनों मुल्कों के जी शांति वार्ता की गल चलती है, शांति की गल चलती है, उसका यह गलबात सुनेहा लैके जाते हैं। तो तकरीबन 30-40 बार पाकिस्तान का दौरा भी कर चुके। चंचल मनोहर सिंह जी थोड़ा बहुत स्वागत है। सब तो पहला सवाल चंचल सिंह बराड़ तुहानूं करना चाहूँगा। बराड़ साहब तुहाडे कोल की इहो जिहा हैगा कि पाकिस्तान ते तुसीं सवाल चुके कि पाकिस्तान लांघे दे काम विच अड़िके पा रहा है। देखो सब तो पहला तो मैं एक गल क्लीयर कर दिया कि ये जिहड़ी प्रजेंटेशन दित्ती है जदों थोड़े दिन पहला होम मिनिस्टर साहब नूं मिले, प्रधानमंत्री साहब नूं मिले, तो उत्थों डिटेल सारी मिली है। क्योंकि यह गल जो सद्दा पत्र दिता तो सद्दा पत्र के नाल नाल करतारपुर कोरीडोर के लांघे बारे गल चलनी कुदरती सी। तां जिस तरह का प्रभाव असी भी लई बैठे सी, तुसी मीडिया भी लई बैठे सी, सारी दुनिया लई बैठे सी कि पाकिस्तान वाले पासे शायद तेजी नाल काम चल रहा, साढ़े पासे स्लो चल रहा। जो मीडिया के खबर फैलाइया जा रही सी आ रही सी, जो उस तो बाद होया उल्टा है। जो उत्थे मॉडल वगैरह जो सारा कुछ दिखाया है तो वो थोड़े सामने है।
ਸਾਰੇ ਦਾ ਸਾਰਾ ਕਿ ਹੁਣ ਪਾਕਿਸਤਾਨ ਪਿੱਛੇ ਕਿਹੜੀ ਗੱਲ ਤੋਂ ਹਟ ਰਿਹਾ? ਪਹਿਲੀ ਗੱਲ ਤਾਂ ਜਿਹੜਾ ਉੱਥੇ ਪੁਲ ਬਣਨਾ ਹੈ ਰਾਵੀ 'ਤੇ, ਉਹਦੇ ਤੋਂ ਪਿੱਛੇ ਹਟ ਰਿਹਾ ਕਿ ਮੈਂ ਅਸੀਂ ਕੌਜ਼ਵੇ ਬਣਾਵਾਂਗੇ। ਜੇ ਕੌਜ਼ਵੇ ਬਣਾਉਣਗੇ ਤਾਂ ਮੰਨ ਲਓ ਜਦੋਂ ਹੀ ਗੁਰਪੁਰਬ ਦੇ ਦਿਨ ਹੈ, ਜੇ ਕਿਤੇ ਖੁਦਾ ਨਾ ਖਸਤਾ ਬਾਰਿਸ਼ ਪੈ ਗਈ, ਇਹਦਾ ਮਤਲਬ ਲੋਕ ਜਾਣਾ ਬੰਦ ਹੋ ਜਾਣਗੇ। ਦੂਜੀ ਗੱਲ, ਇਹਨਾਂ ਨੇ ਕਿਹਾ ਪਹਿਲਾਂ ਕੋਈ ਵੀਜ਼ਾ ਫੀਸ ਜਾਂ ਕੋਈ ਉਸ ਦਿਨਾਂ ਦੀਆਂ ਗੱਲਾਂ ਨਹੀਂ ਸੀ, ਹੁਣ ਵੀਜ਼ਾ ਫੀਸ 'ਤੇ ਵੀ ਵੱਖਰੀ ਫੀਸ ਅਤੇ ਐਂਟਰੀ 'ਤੇ ਵੀ ਇੱਕ ਵੱਖਰੀ ਫੀਸ ਜਿਹੜੀ ਹੈ ਉਹ ਪਲਾਨ ਕਰ ਰਿਹਾ, ਜਿਹੜੀ ਲਾਉਣ ਦੇ ਲਈ ਜਿਹੜੀ ਕਿ ਨਹੀਂ ਲੱਗਣੀ ਚਾਹੀਦੀ। ਹੁਣ ਸਾਡੇ NRI ਭਰਾ ਕਿੰਨੇ ਬੈਠੇ ਨੇ ਬਾਹਰ, ਜਿਹੜੇ ਮੰਨ ਲਓ ਉਹ 15 ਦਿਨ 10 ਦਿਨ ਪਹਿਲਾਂ ਪੰਜਾਬ ਆ ਜਾਣ ਅਤੇ ਫਿਰ ਉਹ ਕਹਿਣ ਅਸੀਂ ਉੱਥੇ ਜਾਣਾ, ਉਹ ਇਹਦੇ ਵਿੱਚ NRIਆਂ ਨੂੰ ਉਹਦੇ ਵਿੱਚ ਨਹੀਂ, ਉਹ ਕਹਿੰਦੇ ਇਹ ਨਹੀਂ, ਉਹ ਕਹਿੰਦੇ ਉਹ ਆਪਦਾ ਵੀਜ਼ਾ ਲੈ ਕੇ ਵੱਖਰੇ ਆਉਣਗੇ। ਮਤਲਬ ਇਸ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਹੈਗੀਆਂ, ਹਾਲਾਂਕਿ ਪਹਿਲਾਂ ਪਾਕਿਸਤਾਨ ਨੇ ਬੜਾ ਵੱਡਾ ਦਿਲ ਦਿਖਾਇਆ। ਅਸੀਂ ਅੱਜ ਮੀਡੀਆ ਰਾਹੀਂ ਕੋਈ, ਮੈਂ ਤੁਹਾਨੂੰ ਇੱਕ ਬੇਨਤੀ ਕਰਦੇ ਹਾਂ, ਤੁਸੀਂ ਖੈਰ ਆਪਣੇ ਸ਼ਬਦ ਵਰਤੇ ਆ ਕਿ ਕਿਹੜੀ ਸਿਆਸਤ 'ਤੇ ਫਲਾਣਾ ਧਿਉਂਕਾ, ਅਸੀਂ ਮੀਡੀਆ ਰਾਹੀਂ ਪਾਕਿਸਤਾਨ 'ਚ ਇੱਕ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਜਿਹੜੀਆਂ ਗੱਲਾਂ ਤੁਸੀਂ ਕੀਤੀਆਂ ਕਿਰਪਾ ਕਰਕੇ ਉਹਦੇ 'ਤੇ ਹੀ ਰਹੋ ਔਰ ਉਦੋਂ ਵੀ ਖੁਲਦਲੀ ਦਿਖਾਓ, ਉਹਨੂੰ ਛੋਟਾ ਨਾ ਬਰਾੜ ਸਾਹਿਬ। ਜਿਹੜੀ ਗੱਲ ਤੁਸੀਂ ਕੀਤੀ ਹੈ ਵੀਜ਼ਾ ਫਰੀ, ਨੋ ਐਂਟਰੀ ਫੀ, ਉਹਦੀ ਗੱਲਾਂ ਕੀਤੀਆਂ, ਰਾਵੀ ਅਤੇ ਪੁੱਲ ਦੀ ਗੱਲ ਕੀਤੀ। ਮੇਰਾ ਸਵਾਲ ਹੋਰ ਸੀਗਾ ਚੰਦੀ ਬਰਾੜ, ਮੈਂ ਉਹਨਾਂ ਮੁੱਦਿਆਂ ਦਾ ਵੀ ਜ਼ਿਕਰ ਕਰੂੰਗਾ। ਮੇਰਾ ਸਵਾਲ ਇਹ ਸੀਗਾ ਕਿ ਪਾਕਿਸਤਾਨ ਵਾਲੇ ਪਾਸੇ ਲਾਂਘੇ ਦਾ ਕੰਮ ਦੇਰੀ ਨਾਲ ਚੱਲ ਰਿਹਾ, ਇਸ ਦੇ ਬਾਰੇ ਤੁਹਾਡੇ ਕੋਲ ਕੀ ਇਹੋ ਜਿਹੇ ਸਬੂਤ ਹੈਗੇ ਜਿਸ ਦੇ ਬਿਹਾਫ 'ਤੇ ਤੁਸੀਂ ਪਾਕਿਸਤਾਨ 'ਤੇ ਇਲਜ਼ਾਮ ਲਾ ਰਹੇ? ਦੇਖੋ, ਮੈਂ ਇੱਕ ਬੇਨਤੀ ਕਰਦਿਆਂ ਕਿ ਪਹਿਲੀ ਗੱਲ ਤਾਂ ਦੋਨੋਂ ਸਰਕਾਰਾਂ ਦੀ ਜੋ ਸੰਧੀ ਹੈ ਡਰੋਨ ਨਾਲ ਇੱਕ ਦੂਜੇ ਦੇ ਕੰਮ ਦੇਖ ਰਹੀਆਂ, ਉਹ ਸਰਕਾਰ ਨੇ ਰਿਪੋਰਟ ਕੀਤੀ ਹੈ ਇੱਕ। ਦੂਜੀ ਗੱਲ, ਆਹ ਤਾਂ ਉਹਨਾਂ ਨੇ ਰਿਟਰਨ 'ਚ ਕੀਤਾ, ਰਿਟਰਨ 'ਚ ਜਿਹੜਾ ਉਹਨਾਂ ਨੇ ਦੱਸਿਆ ਹੈ ਕਿ ਅਸੀਂ ਉਹ ਕੌਜ਼ਵੇ ਬਣਾ ਰਹੇ ਹਾਂ ਜਾਂ 700 ਬੰਦਾ ਇੱਕ ਦਿਨ ਦਾ ਕਰ ਰਹੇ ਹਾਂ, ਉਹ ਵੀ ਸਪੈਸ਼ਲ ਦਿਨਾਂ 'ਚ। ਹੁਣ 700 ਬੰਦਾ ਜੇ ਮੰਨ ਲਓ ਗੁਰਪੁਰਬ ਵਾਲੇ ਦਿਨ ਆਖਣ ਵੀ 700 ਬੰਦਾ, ਤਾਂ ਫਿਰ ਸਾਡੇ ਐਡੇ ਵੱਡੇ ਮੰਨ ਲਓ ਇਹ ਟੋਟਲ ਜਿਹੜਾ 177 ਕਰੋੜ, ਇੱਕ 120 ਕਰੋੜ, ਇੱਕ 100-125 ਕਰੋੜ ਹੋਏਗਾ, 400-500 ਕਰੋੜ ਰੁਪਈਆ ਲੱਗ ਜੇ, ਅਤੇ ਫਿਰ ਕਹਿਣ ਜੀ ਸਪੈਸ਼ਲ ਦਿਨ ਜਿਹੜੇ ਹੋਣਗੇ ਜਿਵੇਂ ਗੁਰਪੁਰਬ ਵਾਲਾ ਦਿਨ ਹੋਇਆ, ਕੋਈ ਹੋਰ ਹੋਇਆ, ਉੱਦਣ ਅਸੀਂ 700 ਬੰਦੇ ਜਾਣ ਦੇਵਾਂਗੇ। ਫਿਰ ਐਡਾ ਵੱਡਾ ਉੱਥੇ ਸਿਸਟਮ ਬਣਾਉਣ ਦੀ ਫਿਰ ਆਪਾਂ ਨੂੰ ਕੀ ਲੋੜ ਪਈ ਸੀ? ਠੀਕ, ਪਹਿਲਾਂ ਤਾਂ ਬਹੁਤ ਵੱਡੀ ਖੁਲਦਲੀ ਦਿਖਾਤੀ, ਹੁਣ ਇੱਕਦਮ ਚੇਂਜ ਕਰ ਰਹੇ। ਇਸ ਕਰਕੇ ਮੈਂ ਵਾਪਸ ਬੇਨਤੀ ਕੀਤੀ ਹੈ ਮੀਡੀਆ ਰਾਹੀਂ ਕਿ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸਾਹਿਬ ਖੁਲਦਲੀ ਦਿਖਾਉਣ। ਠੀਕ ਹੈ, ਭੁੱਲਰ ਸਾਹਿਬ, ਮੀਡੀਆ ਦੇ ਵਿੱਚ ਇਹੋ ਜਿਹੀ ਪਰਸੈਪਸ਼ਨ ਕਿਉਂ ਆਈ ਕਿ ਪਾਕਿਸਤਾਨ ਵਾਲੇ ਪਾਸੇ ਲਾਂਘੇ ਦਾ ਕੰਮ ਤੇਜ਼ੀ ਨਾਲ ਚੱਲ ਰਿਹਾ ਅਤੇ ਇੰਡੀਆ ਵਾਲੇ ਪਾਸੇ ਲਾਂਘੇ ਦਾ ਕੰਮ ਸਲੋ ਚੱਲ ਰਿਹਾ ਹੈਗਾ? ਦੇਖੋ, ਜਿਹੜੀ ਮੀਡੀਆ ਦੇ ਕੋਲ ਰਿਪੋਰਟ ਸੀਗੀਆਂ, ਕੋਈ ਮੀਡੀਆ ਨੇ ਆਪ ਜਾ ਕੇ ਨਹੀਂ ਉੱਥੇ ਦੇਖਿਆ ਹੈਗਾ ਵੀ ਉੱਥੇ ਕੰਮ ਕੀ ਚੱਲ ਰਿਹਾ। ਉਹਨਾਂ ਨੇ ਵੀ ਉਹਨਾਂ ਰਿਪੋਰਟਾਂ ਉੱਤੇ ਯਕੀਨ ਕਰਕੇ ਦਿਖਾਉਣ ਦੀ ਕੋਸ਼ਿਸ਼ ਕੀਤੀ, ਔਰ ਹਿੰਦੁਸਤਾਨ ਵਾਲੇ ਪਾਸੇ ਕਿਉਂਕਿ ਮੀਡੀਆ ਨੂੰ ਨਜ਼ਰ ਆਉਂਦਾ ਸੀ ਕੀ ਕੰਮ ਚੱਲ ਰਿਹਾ, ਇਸ ਕਰਕੇ ਉਹਨੂੰ ਲੱਗਦਾ ਸੀ ਕਿ ਸ਼ਾਇਦ ਇੱਧਰ ਸਲੋ ਚੱਲ ਰਿਹਾ, ਲੇਕਿਨ ਜਿਹੜੀਆਂ ਉੱਧਰ ਰਿਪੋਰਟਾਂ ਦਿੱਤੀਆਂ ਜਾ ਰਹੀਆਂ ਸੀ ਬੜਾ ਤੇਜ਼ ਅਸੀਂ ਕੰਮ ਕਰ ਰਹੇ ਹਾਂ ਔਰ ਪਾਸੇ ਤਿਆਰ ਕਰ ਦੇਣਾ, ਉਹਨਾਂ ਰਿਪੋਰਟਾਂ ਨੂੰ ਲੈ ਕੇ ਜਿਹੜਾ ਹੈਗਾ ਮੀਡੀਆ ਜਿਹੜਾ ਸੀਗਾ ਗੱਲ ਕਰਦਾ ਸੀਗਾ ਵੀ ਅਸੀਂ ਬੜਾ ਸਲੋ ਚੱਲ ਰਹੇ ਹਾਂ ਜੀ, ਪਾਕਿਸਤਾਨ ਬੜਾ ਤੇਜ਼ ਚੱਲ ਰਿਹਾ। ਲੇਕਿਨ ਪਾਕਿਸਤਾਨ ਜਿਹੜਾ ਹੈਗਾ, ਪਾਕਿਸਤਾਨ ਦਾ ਜਿਹੜਾ ਵਜ਼ੀਰ ਆਜ਼ਮ ਹੈ ਜਾਂ ਉੱਥੋਂ ਦੀ ਜਿਹੜੀ ਫੋਰਸਿਸ ਨੇ ਜਾਂ ਜਿਹੜੀ ICI ਹੈ, ਉਹਨਾਂ ਦੇ ਦਿਲ ਸਾਫ਼ ਨਹੀਂ ਹੈਗੇ, ਇਹ ਕੋਈ ਪਹਿਲੀ ਵਾਰ ਨਹੀਂ। ਯਾਨੀ ਕਿ ਭੁੱਲਰ ਸਾਹਿਬ ਤੁਹਾਨੂੰ ਲੱਗਦਾ ਕਿ ਮੀਡੀਆ ਪ੍ਰੋਪੇਗੰਡਾ ਕਰ ਰਿਹਾ ਸੀ? ਨਹੀਂ, ਮੈਂ ਨਹੀਂ ਕਹਿੰਦਾ ਪ੍ਰੋਪੇਗੰਡਾ ਕਰ ਰਿਹਾ ਸੀਗਾ, ਮੀਡੀਆ ਨੂੰ ਵੀ ਮਿਸਗਾਈਡ ਔਰ ਮਿਸਲੀਡ, ਮੀਡੀਆ ਨੂੰ ਮਿਸਗਾਈਡ ਕਿਹਨੇ ਕਰਤਾ? ਪਾਕਿਸਤਾਨ ਲੋਕ, ਪਾਕਿਸਤਾਨ ਨੇ ਮਿਸਗਾਈਡ ਕਰਤਾ ਮੀਡੀਆ ਨੂੰ, ਮਿਸਗਾਈਡ ਕੀਤਾ ਗਿਆ। ਬੀਜੇਪੀ ਖੁਦ ਕਿਉਂ ਨਹੀਂ ਬਿਆਨ ਦਿੰਦੀ ਪਈ ਹੈ? ਜਿਹੜਾ ਬਿਆਨ ਸ਼੍ਰੋਮਣੀ ਅਕਾਲੀ ਦਲ ਦੇ ਰਿਹਾ ਉਹ ਬੀਜੇਪੀ ਕਿਉਂ ਨਹੀਂ ਬਿਆਨ ਦੇ ਪਾ ਰਹੀ? ਦੇਖੋ, ਮੈਂ ਇੱਕ ਇੰਟਰਪਟ ਕਰਦਾ ਜੀ, ਮੈਂ ਜ਼ਿਆਦਾ ਇਹਨੂੰ ਬਰੀਕੀ ਦੇ ਵਿੱਚ ਘੋਕ ਕੇ ਆਇਆ। ਪ੍ਰਧਾਨ ਮੰਤਰੀ ਸਾਹਿਬ ਨੇ 30 ਅਕਤੂਬਰ ਰੱਖਤਾ ਕਿ ਮੇਰਾ ਕੰਮ 30 ਅਕਤੂਬਰ ਤੱਕ ਕੰਪਲੀਟ ਹੋਏਗਾ, ਤੇ ਉਹ ਤਾਂ ਕਹਿੰਦੇ ਅਸੀਂ ਤਾਂ ਸਾਰਾ ਕੁਝ ਦਿਖਾ ਦੇਣਾ। ਇੱਕ ਤਾਂ ਹੁੰਦਾ ਨਹੀਂ, ਜਿਹੜਾ ਬਿਆਨ ਤੁਸੀਂ ਦੱਸਾਂ ਜੀ ਬਰਾੜ, ਜਿਹੜਾ ਬਿਆਨ ਤੁਸੀਂ ਦਿੱਤਾ ਹੈ ਕਿ ਲਾਂਘੇ ਦਾ ਕੰਮ ਪਾਕਿਸਤਾਨ ਵਾਲੇ ਪਾਸੇ ਹੌਲੀ ਚੱਲ ਰਿਹਾ, ਉਹ ਬਿਆਨ ਬੀਜੇਪੀ ਵੱਲੋਂ ਕਿਉਂ ਨਹੀਂ ਆ ਰਿਹਾ? ਸਰਕਾਰ ਵੱਲੋਂ ਕਿਉਂ ਨਹੀਂ ਆ ਰਿਹਾ? ਇਹ ਬੇਨਤੀ ਹੈ ਨਾ, ਮੇਰੀ ਇਹ ਬੇਨਤੀ ਹੈ ਕਿ ਜਿਹੜੀਆਂ ਉਹਨਾਂ ਨੇ ਆਬਜ਼ਰਵੇਸ਼ਨ ਸਾਨੂੰ ਦੱਸੀਆਂ ਕਿ ਜਿਹੜੀਆਂ ਸਾਨੂੰ ਇਫੈਕਟ ਕਰਨਗੀਆਂ, ਇਸ ਕਰਕੇ ਅਸੀਂ ਆਪਦੇ ਤੌਰ ਤੇ ਬੇਨਤੀ ਕਰ ਰਹੇ ਹਾਂ। ਜਿਹੜਾ ਕੰਮ ਪੂਰਾ ਕਰਨ ਦੀ ਤਾਂ ਗੱਲ ਬਾਅਦ ਦੀ ਹੈ ਚੰਜੀ ਬਰਾੜ, ਸ਼ਰਤਾਂ ਦੀ ਗੱਲ ਹੋਰ ਹੈ, ਸ਼ਰਤਾਂ ਦੀ ਇੱਕ ਵੱਖਰੀ ਡਿਬੇਟ ਹੈਗੀ ਆ, ਜਿਹੜੀ ਚਰਚਾ ਤੁਸੀਂ ਛੱਡੀ ਆ। ਹਰ ਚੀਜ਼ ਤੁਹਾਡੀ ਗੱਲ ਦਾ ਜਵਾਬ ਦੇ, ਹਾਂ, ਅਜੇ ਹੁਣੇ ਹੀ ਪਿੱਛੇ ਜਦੋਂ ਦੁਬਾਰਾ ਸਰਕਾਰ ਬਣੀ ਹੈ, ਪ੍ਰਧਾਨ ਮੰਤਰੀ ਜੀ ਨੇ ਉਹਨਾਂ ਚਿੱਠੀ ਲਿਖੀ ਹੈ ਉੱਥੋਂ ਦੇ ਪ੍ਰਧਾਨ ਮੰਤਰੀ ਨੂੰ ਕਿ ਜਿਹੜਾ ਕੰਮ ਹੈ ਇਹਨੂੰ ਜਲਦੀ ਪੂਰਾ ਕੀਤਾ ਜਾਵੇ, ਜਿਹਦੇ ਨਾਲ ਇਹ ਲਾਂਘਾ ਜਿਹੜਾ ਹੈਗਾ 550 ਸਾਲ ਜਿਸ ਦਿਨ ਹੋਣੇ ਆ ਉਦੋਂ ਇਹ ਤਿਆਰ ਹੋ ਜਾਵੇ, ਚੱਲਣਾ ਸ਼ੁਰੂ ਹੋ ਜਾਵੇ। ਇਹ ਨਹੀਂ ਕਿ ਉੱਥੋਂ ਦੀ ਕਾਰਵਾਈ ਨਹੀਂ ਹੋ ਰਹੀ, ਅਗਰ ਪ੍ਰਧਾਨ ਮੰਤਰੀ ਪਰਸਨਲੀ ਉੱਥੇ ਚਿੱਠੀ ਲਿਖ ਰਹੇ ਹਨ, ਬੀਜੇਪੀ ਵੀ ਮੰਨਦੀ ਹੈ ਕਿ ਪਾਕਿਸਤਾਨ ਵਾਲੇ ਪਾਸੇ ਕੰਮ ਹੌਲੀ ਹੋ ਰਿਹਾ, ਇੰਡੀਆ ਵਾਲੇ ਪਾਸੇ ਤੇਜ਼ ਹੋ ਰਿਹਾ। ਦੇਖੋ, ਬੀਜੇਪੀ ਮੰਨਦੀ ਹੈ, ਦੇਖੋ ਕੰਮ, ਸਵਾਲ ਬੜਾ ਸਿੰਪਲ ਭੁੱਲਰ ਸਾਹਿਬ, ਨਹੀਂ ਸਵਾਲ ਬੜਾ ਸਿੰਪਲ ਹੈ, ਸਵਾਲ ਇਹ ਸਵਾਲ ਦਾ ਸਿੰਪਲ ਜਵਾਬ ਦਿੱਤਾ ਜਾ ਸਕਦਾ ਕਿ ਨਹੀਂ ਦਿੱਤਾ ਜਾ ਸਕਦਾ, ਜਾਂ ਅਕਾਲੀ ਦਲ ਦੀ ਲਾਈਨ ਹੋਰ ਹੈ, ਬੀਜੇਪੀ ਲਾਈਨ ਹੋਰ ਹੈ? ਮੈਂ ਨਹੀਂ ਕਹਿੰਦਾ ਸਾਡੀ ਲਾਈਨ ਕੋਈ ਹੋਰ ਹੈ, ਮੈਂ ਤੁਹਾਨੂੰ ਇਹ ਕਹਿੰਦਾ ਕਿ ਸਾਨੂੰ ਕੰਮ ਤੱਕ ਮਤਲਬ ਹੈ, ਕੰਮ ਉਹ ਤੱਕ ਪੂਰਾ ਹੋਣਾ ਚਾਹੀਦਾ ਹੈ। ਪਾਕਿਸਤਾਨ ਕੰਮ ਹੌਲੀ ਕਰ ਰਿਹਾ ਹੈ, ਵਾਕਈ ਹੌਲੀ ਕਰ ਰਿਹਾ, ਜਿਹੜੀਆਂ ਨਵੀਆਂ ਨਵੀਆਂ ਸ਼ਰਤਾਂ ਆ ਰਹੀਆਂ ਨੇ ਇਹ ਹੋਰ ਕੀ ਹੈ?
ਤੇ ਉਸ ਤੋਂ ਬਾਅਦ ਸਪੀਡ ਬ੍ਰੇਕਰ ਲਾ ਤੇ ਇਹੋ ਕੰਮ ਚੱਲ ਰਿਹਾ। ਚਲੋ ਠੀਕ ਹੈ, ਛੋਟਾ ਜਿਹਾ ਵਕਫਾ ਲਵਾਂਗੇ, ਵਕਫੇ ਤੋਂ ਵਾਪਸ ਆਵਾਂਗੇ। 550ਵੇਂ ਪ੍ਰਕਾਸ਼ਪੁਰਬ ਦੇ ਸਮਾਗਮਾਂ 'ਤੇ ਸਿਆਸਤ ਹੋ ਰਹੀ ਹੈ, ਸਣੇ ਲੰਘ ਲੰਘ ਦੇ ਵਿੱਚ ਅੜਿੱਕੇ ਵਾਲੇ ਬਿਆਨ ਕਿਉਂ ਆ ਰਹੇ ਹੈ ਕੀ ਹੈ, ਇਹ ਬਿਆਨਾਂ ਦਾ ਮਤਲਬ ਹੈ ਕੀ ਹੈ, ਇਸ ਨੂੰ ਸਮਝ ਜ਼ਰੂਰਤ ਹੈ ਕੀ ਹੈ, ਮੀਡੀਆ ਇਸ ਪੂਰੇ ਮਾਮਲੇ ਦੇ ਵਿੱਚ ਕੀ ਭੂਮਿਕਾ ਨਿਭਾ ਰਿਹਾ ਹੈਗਾ, ਸਵਾਲ ਮੀਡੀਆ 'ਤੇ ਵੀ ਉੱਠੇ ਹੈਗੇ। ਮੇਰੇ ਤੋਂ ਵਾਪਸ ਆ ਕੇ ਸਾਰੇ ਸਵਾਲ ਲਊਂਗਾ ਜ਼ਰੂਰ। ਕਰਤਾਰਪੁਰ ਲਾਂਘੇ 'ਤੇ ਡਿਬੇਟ ਹੋ ਰਹੀ ਹੈ ਅਤੇ ਸਵਾਲ ਇੱਕੋ ਪੁੱਛ ਰਹੇ, ਵੱਡਾ ਸਵਾਲ ਅਸੀਂ ਪੁੱਛ ਰਹੇ, ਕਰਤਾਰਪੁਰ ਲਾਂਘੇ 'ਤੇ ਸੁਖਬੀਰ ਸਿੰਘ ਬਾਦਲ ਦੇ ਬਿਆਨਾਂ ਨੇ ਕਿਹੜੀ ਸਿਆਸਤ ਨੂੰ ਹਵਾ ਦਿੱਤੀ? ਨੀਲ ਗਰਗ ਸਾਹਿਬ, ਕੀ ਸਮਝ ਆਉਂਦਾ ਸੁਖਬੀਰ ਸਿੰਘ ਬਾਦਲ ਦੇ ਬਿਆਨਾਂ ਤੋਂ? ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਆ ਉਹ ਸਾਡੀ ਤਾਂ ਸਮਝ ਤੋਂ ਬਾਹਰ ਆ ਵੀ ਉਹਨਾਂ ਨੇ ਕਿਉਂ ਕੀਤੀ ਆ। ਆਪਾਂ ਸਾਰੇ ਜਾਣਦੇ ਹਾਂ ਵੀ ਜਿਹੜਾ ਇਹ ਮਸਲਾ ਹੈਗਾ ਦੋ ਮੁਲਕਾਂ ਦੇ ਦਰਮਿਆਨ ਹੈ, ਦੋ ਫੈਡਰਲ ਸਰਕਾਰਾਂ ਦੇ ਦਰਮਿਆਨ ਹੈ, ਭਾਰਤ ਸਰਕਾਰ ਅਤੇ ਪਾਕਿਸਤਾਨ। ਇਹਦੇ ਵਿੱਚ ਨਾ ਤਾਂ ਕੋਈ ਪੰਜਾਬ ਦੀ ਸਰਕਾਰ ਨੇ ਕੁਝ ਕਰਨਾ, ਨਾ ਪੰਜਾਬ ਦੇ ਲੋਕਾਂ ਨੇ ਕੁਝ ਕਰਨਾ ਹੈਗਾ। ਇਹਦੇ ਵਿੱਚ ਸਿਰਫ ਅਤੇ ਸਿਰਫ ਸਿਆਸਤ ਹੋ ਰਹੀ ਹੈ। ਜੋ ਅਸੀਂ ਸਮਝਦੇ ਹਾਂ ਉਹ ਆਪਣੇ ਆਪ ਨੂੰ ਪੰਥ ਪ੍ਰਸਤ ਹੋਣ ਦਾ, ਜਾਣੀ ਕਿ ਅਸਫਲ ਕੋਸ਼ਿਸ਼ ਕਰ ਰਹੇ ਨੇ ਲੋਕਾਂ ਦੇ ਵਿੱਚ ਇਹੋ ਜਿਹਾ ਭਰਮ ਪਾਲਣ ਦੀ। ਲੋਕ ਸਾਰੇ ਜਾਣਦੇ ਆ ਜਿੰਨਾ ਪੰਥ ਦਾ ਨੁਕਸਾਨ ਸੁਖਬੀਰ ਬਾਦਲ ਹੋਰਾਂ ਕੀਤਾ ਹੈਗਾ, ਉਹ ਲੋਕ ਭੁੱਲ ਨਹੀਂ ਸਕਦੇ। ਇਹ ਕਾਲੇ ਅੱਖਰਾਂ ਦੇ ਵਿੱਚ ਜਿਹੜਾ ਹੈਗਾ ਲਿਖਿਆ ਗਿਆ ਹੈ ਇਤਿਹਾਸ ਦੇ ਵਿੱਚ, ਅਤੇ ਇਹ ਇਸੇ ਕਰਕੇ ਇਹ ਸਿਆਸਤ ਕਰ ਰਹੇ ਹੈਗੇ ਕਿਸ ਤਰੀਕੇ ਨਾਲ ਉਹਨਾਂ ਨੇ ਸਿਰਫ ਜਿਹੜਾ ਹੈਗਾ ਬਰਗਾਨੀ ਸਾਹਿਬ ਉਹ ਕਿਉਂ ਨਾ ਕਰਨ ਸਿਆਸਤ, ਕਿਉਂਕਿ ਉਹਨਾਂ ਨੂੰ ਪਤਾ ਮੁੱਖ ਵਿਰੋਧੀ ਤੇ ਰਾਪ ਆਊਟ ਹੋ ਚੁੱਕੀ ਹੈ। ਤੇ ਸਿਆਸਤ ਕਰਨ ਪਰ ਉਹ ਧਰਮ ਦੀ ਸਿਆਸਤ ਨਾ ਕਰਨ, ਉਹ ਸਿਆਸਤ ਕਰਨ ਪਰ ਧਰਮ ਨੂੰ ਨਾ ਵਰਤਣ, ਕਿਉਂਕਿ ਧਰਮ ਨੂੰ ਵਰਤ ਵਰਤ ਕੇ ਇਹਨਾਂ ਨੇ ਜਿੰਨਾ ਪੰਥ ਦਾ ਨੁਕਸਾਨ ਹੁਣ ਤੱਕ ਕਰਤਾ ਸ਼ਾਇਦ ਇਤਿਹਾਸ 'ਚ ਉਹਨਾਂ ਕਦੇ ਵੀ ਨਹੀਂ ਹੋਇਆ, ਔਰ ਪੰਥ ਇਹਨਾਂ ਨੂੰ ਕਦੇ ਮਾਫ਼ ਨਹੀਂ ਕਰ ਸਕਦਾ। ਇਹ ਇਹਦੇ ਵਿੱਚ ਸਾਰਾ ਤੋਂ ਵੱਡਾ ਜਿਹੜਾ ਹੈਗਾ। ਸਿਆਸਤ ਤੁਸੀਂ ਵੀ ਕਰਦੇ ਪਏ ਹੋ ਗਰਗ ਸਾਹਿਬ, ਸਵਾਲ ਬੜਾ, ਇੱਕ ਮਿੰਟ ਸਵਾਲ ਤੋਂ ਸੁਣ ਲਓ। ਸਵਾਲ ਬੜਾ ਸਿੰਪਲ ਆ, ਸੁਖਬੀਰ ਸਿੰਘ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਜੋ ਪਾਕਿਸਤਾਨ ਅੱਗੇ ਮੁੱਦੇ ਚੁੱਕੇ ਹੈ ਕਿ ਕੀ ਉਹਨਾਂ ਮੁੱਦਿਆਂ ਦੇ ਨਾਲ ਆਮ ਆਦਮੀ ਪਾਰਟੀ ਸਟੈਂਡ ਕਰਦੀ ਹੈ ਜਾਨੀ ਕਰ? ਦੇਖੋ, ਉਹ ਵੀ ਮੈਂ ਤੁਹਾਨੂੰ ਸਪਸ਼ਟ ਕਰ ਦਿੰਦਾ, ਪਹਿਲਾਂ ਤਾਂ ਮੈਂ ਇਸ ਮੁੱਦੇ 'ਤੇ ਆ ਜਾਵਾਂ। ਜੇ ਇੱਦਾਂ ਦਾ ਕੋਈ ਮਸਲਾ ਹੈਗਾ ਸੀ ਤਾਂ ਉਹਨਾਂ ਨੂੰ ਜਿਹੜੀ ਪ੍ਰੈਸ ਕਾਨਫਰੰਸ ਜਾ ਕੇ ਇਸਲਾਮ ਪਾਕਿਸਤਾਨ 'ਚ ਕਰਨੀ ਚਾਹੀਦੀ ਸੀ। ਪਹਿਲਾਂ ਕਿਹੜਾ ਉਦਘਾਟਨ 'ਤੇ ਉੱਥੇ ਗਏ ਨਹੀਂ, ਜਦੋਂ ਉਦਘਾਟਨ ਵੇਲੇ ਜਦੋਂ ਕ੍ਰੈਡਿਟ ਲੈਣਾ ਸੀ ਉਦੋਂ ਤਾਂ ਪਾਕਿਸਤਾਨ ਜਾਂਦੇ ਆ। ਹੁਣ ਜੇ ਇਹ ਪ੍ਰੈਸ ਕਾਨਫਰੰਸ ਕਰਨੀ ਸੀ ਉੱਥੇ ਜਾ ਕੇ ਕਰ ਲੈਂਦੇ, ਅਤੇ ਜੇ ਉਹਨਾਂ ਦੀ ਮੋਦੀ ਸਰਕਾਰ ਕੰਮ ਨਹੀਂ ਜਾਣੀ ਕਿ ਗੱਲ ਨਹੀਂ ਸੁਣਦੀ ਤਾਂ ਦਿੱਲੀ 'ਚ ਪ੍ਰੈਸ ਕਾਨਫਰੰਸ ਕਰਦੇ। ਇੱਥੇ ਆ ਕੇ ਸਿਰਫ ਡਰਾਮਾ ਕਰਨ ਦੀ ਬਜਾਏ ਤੁਸੀਂ ਦੇਖ ਰਹੇ ਹਾਂ, ਤੁਹਾਨੂੰ ਡਰਾਮਾ ਲੱਗਦਾ? ਤੁਹਾਨੂੰ ਡਰਾਮਾ ਲੱਗਦਾ? ਅੱਜ ਸਾਰੇ ਅਖਬਾਰਾਂ ਦੇ ਵਿੱਚ ਅਸੀਂ ਦੇਖਿਆ ਹੈਗਾ ਕੱਲ ਬਾਦਲ ਸਾਹਿਬ ਮਿਲੇ ਆ ਮੋਦੀ ਨੂੰ ਤੇ ਉੱਥੇ ਇਸ ਗੱਲ ਦਾ ਜ਼ਿਕਰ ਵੀ ਨਹੀਂ ਹੋਇਆ। ਇੱਥੇ ਆ ਕੇ ਜ਼ਿਕਰ ਕਿਉਂ ਕਰ ਰਹੇ ਆ? ਪੰਜਾਬ ਦੇ ਲੋਕਾਂ ਨੇ ਕੀ ਕਰਨਾ ਉਹਦੇ ਵਿੱਚ? ਪੰਜਾਬ ਦੀ ਸਰਕਾਰ ਨੇ ਕੀ ਕਰਨਾ? ਠੀਕ ਹੈ ਨੀਲਗਰ ਸਾਹਿਬ, ਨੀਲਗਰ ਤੁਹਾਡਾ ਪੁਆਇੰਟ ਆ ਗਿਆ। ਹਾਂ ਚੰਜੀ ਬਰਾੜ, ਫਟਾਫਟ। ਮੇਰੀ ਇੱਕ ਬੇਨਤੀ ਹੈ ਕਿ ਸਾਨੂੰ ਨਾ ਸਾਰੀਆਂ ਗੱਲਾਂ ਤੇ ਇੱਕ ਦੂਜੇ ਨੂੰ ਗਾਲਾਂ ਨਹੀਂ ਕੱਢਣੀ ਚਾਹੀਦੀਆਂ। ਮੈਂ ਤਾਂ ਪਾਕਿਸਤਾਨ ਵਾਲਿਆਂ ਨੂੰ ਵੀ ਅਸੀਂ ਸਿਰਫ ਬੇਨਤੀ ਸ਼ਬਦ ਵਰਤਿਆ, ਅਸੀਂ ਇਹ ਤੋਂ ਵੱਧ ਗੱਲ ਨਹੀਂ ਕਹੀ ਵੀ ਜਿਹੜੀਆਂ ਗੱਲਾਂ ਕੀਤੀਆਂ ਸੀ ਉਹਦੇ ਉੱਤੇ ਪੂਰੇ ਉਤਰੋ। ਇੱਕ ਦੂਜੀ ਗੱਲ ਮੈਂ ਬੇਨਤੀ ਕਰਦੇ ਹਾਂ, ਪੰਥ ਫਲਾਨਾ ਤੇ ਉਂਕਾ ਘੱਟੋ ਘੱਟ ਆਮ ਆਦਮੀ ਪਾਰਟੀ ਵਾਲੇ ਤੇ ਇਹੋ ਜਿਹੀਆਂ ਗੱਲਾਂ ਨਾ ਕਰਨ। ਇੱਕ ਦੂਜੀ ਗੱਲ ਜਿਹੜੀ ਪਾਕਿਸਤਾਨ ਜਾ ਕੇ ਕਰਨ ਵਾਲੀ ਹੈਗੀ ਜਾਂ ਦੂਜੀ ਹੈਗੀ ਆ, ਮੇਰੀ ਇੱਕ ਬੇਨਤੀ ਹੈ, ਜਿਹੜਾ ਪੰਜਾਬ ਦੇ ਲੋਕਾਂ ਨਾਲ ਮੁੱਦਾ ਜੁੜਿਆ ਹੋਇਆ, ਦਿਲ ਨਾਲ ਜੁੜਿਆ ਹੋਇਆ, ਜੇ ਉੱਥੇ ਰਿਸਟ੍ਰਿਕਸ਼ਨ ਲੱਗ ਰਹੀ ਹੈ ਬੰਦੇ ਜਾਣ ਤੇ ਜਾਂ ਕੋਈ ਫੀਸਾਂ ਦਾ ਬੋਝ ਪੈ ਰਿਹਾ ਜਾਂ ਦੂਜਾ ਚੀਜ਼ਾਂ, ਇਹ ਕਿਉਂ ਨਹੀਂ ਸਾਨੂੰ ਚੁੱਕਣੀ ਚਾਹੀਦੀ? ਠੀਕ ਠੀਕ, ਜੇ ਮਤਲਬ ਇੱਥੇ ਕੋਈ ਗਲਤੀ ਕੀ ਹੋ ਗਈ? ਜੇ ਅਸੀਂ ਆ ਪੰਜ ਚੀਜ਼ਾਂ ਉਠਾਈਆਂ ਹੈ, ਪੰਜੇ ਚੀਜ਼ਾਂ ਜਿਹੜੀਆਂ ਪਾਕਿਸਤਾਨ ਨੇ ਬਾਅਦ 'ਚ ਹੁਣ ਰਿਸਟ੍ਰਿਕਸ਼ਨਾਂ ਲਾ ਰਹੇ ਆ, ਤੇ ਕੀ ਉਹਦੇ ਤੇ ਆਮ ਆਦਮੀ ਪਾਰਟੀ ਨੂੰ ਕੀ ਚੀਜ਼ਾਂ? ਬਿਲਕੁਲ ਠੀਕ ਹੈ, ਪਰ ਇਹ ਚੀਜ਼ਾਂ ਭਾਰਤ ਸਰਕਾਰ ਨੂੰ ਚੱਕਣੀ ਚਾਹੀਦੀ ਹੈ, ਚੱਕਣਗੇ ਉਹ, ਉਹਨਾਂ ਨੇ ਦੱਸਿਆ। ਠੀਕ ਹੈ ਨੀਲ ਗਰਗ ਸਾਹਿਬ, ਮੈਂ ਸਵਾਲ ਪਹਿਲੇ ਕਰ ਚੁੱਕਾ। ਚੰਚਾ ਮਨੋਰ ਸਿੰਘ ਜੀ, ਤੁਸੀਂ ਅਕਸਰ ਪਾਕਿਸਤਾਨ ਜਾਂਦੇ ਰਹਿੰਦੇ ਹੋ, ਤੁਸੀਂ ਉਦੋਂ ਵੀ ਗਏ ਸੀ ਉਹ ਸੰਗੇ ਬੁਨਿਆਦ ਦਾ ਇਹ ਸਾਰਾ ਸਮਾਰੋਹ ਹੈਗਾ ਸੀਗਾ। ਮੇਰਾ ਸਵਾਲ ਹੈਗਾ ਚੰਚਾ ਮਨੋਰ ਸਿੰਘ ਜੀ, ਸੁਖਬੀਰ ਸਿੰਘ ਬਾਦਲ ਦੇ ਇਹਨਾਂ ਬਿਆਨਾਂ ਦਾ ਕੀ ਮਤਲਬ ਸਮਝਦੇ ਹੋ ਤੁਸੀਂ? ਦੇਖੋ, ਇਵੇਂ ਹੈ ਵੀ ਅਕਾਲੀ ਦਲ ਜਿਹੜੀ ਹੈ ਪਾਰਟੀ, ਇਹਦੀ ਪੋਲੀਟੀਕਲ ਸਾਖ ਗਵਾ ਚੁੱਕੀ ਹੈ, ਉਹ ਤੁਹਾਨੂੰ ਇਲੈਕਸ਼ਨਾਂ ਦੇ ਚੋਣਾਂ ਦੇ ਰਿਜ਼ਲਟ ਤੋਂ ਵੀ ਪਤਾ ਲੱਗ ਗਿਆ ਹੋਏਗਾ। ਅਤੇ ਉਹ ਜਦੋਂ ਪੋਲੀਟੀਕਲ ਸਾਖ ਨਹੀਂ ਹੁੰਦੀ ਫਿਰ ਉਹ ਧਾਰਮਿਕ ਇਸ਼ੂ ਉੱਠ ਚੱਕਦੇ ਨੇ ਅਤੇ ਸਿੱਖ ਸੈਂਟੀਮੈਂਟ ਨੂੰ ਉਹ ਕਰਦੇ ਨੇ। ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕੋਈ ਸਾਨੂੰ ਵਿਸ਼ੇਸ਼ ਤੱਥ ਤਾਂ ਦਿੱਤੇ ਨਹੀਂ, ਬੇ ਅਸੀਂ ਮੈਂ ਕਿਹਨਾਂ ਦੇ ਆਧਾਰ 'ਤੇ ਗੱਲ ਕਰ ਰਹੇ ਹਾਂ, ਸੀਨੀਅਰ ਲੀਡਰ ਹੈ, ਉਹਨਾਂ ਦੀ ਗੱਲ 'ਚ ਵਜਨ ਹੋਣਾ ਚਾਹੀਦਾ, ਉਹਨਾਂ ਦੀ ਗੱਲ 'ਚ ਤੱਥ ਜਿਹੜੇ ਨੂੰ ਆਉਣੇ ਚਾਹੀਦੇ ਨੇ। ਔਰ ਉਹ ਮੈਂਬਰ ਪਾਰਲੀਮੈਂਟ ਹੈ, ਉਹਨਾਂ ਨੂੰ ਡਿਪਲੋਮੈਟਿਕ ਪਾਸਪੋਰਟ ਮਿਲਦਾ, ਉਹ ਜਾਣਾ ਉਹਨਾਂ 'ਤੇ ਵੀਜ਼ਾ ਵੀ ਨਹੀਂ ਲੈਣਾ, ਜਾ ਕੇ ਕਰਤਾਰਪੁਰ ਜਾ ਕੇ ਦੇਖ ਕੇ ਆਉਣ ਅਤੇ ਆ ਕੇ ਗੱਲ ਕਰਨ ਵੀ ਉੱਥੇ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਨਾ। ਸਾਨੂੰ ਕਿਉਂ ਗੁੰਮਰਾਹ ਕਰਦੇ, ਲੋਕਾਂ ਨੂੰ ਕਿਉਂ ਗੁੰਮਰਾਹ ਕਰਦੇ, ਮੀਡੀਆ ਨੂੰ ਕਿਉਂ ਗੁੰਮਰਾਹ ਕਰਦੇ? ਦੂਜੀ ਗੱਲ ਇਹ ਆ ਕਿ ਮੈਂ ਉੱਥੇ ਜਾ ਕੇ ਆਇਆ ਅਪ੍ਰੈਲ ਵਿੱਚ, ਹੈ ਜੀ, 17 ਅਪ੍ਰੈਲ ਨੂੰ ਮੈਂ ਵਾਪਸ ਆਇਆ, 2 ਮਹੀਨੇ ਹੋਏ, ਅਤੇ ਉੱਥੇ ਕਾਫੀ ਕੰਮ ਹੋ ਚੁੱਕਾ, ਔਰ ਮੈਂ ਫੋਟੋਆਂ ਵੀ ਲੈ ਆਇਆ ਸੀਗਾ, ਅਤੇ ਉਹਦੇ 'ਚ ਯਾਨੀ ਕੋਰੀਡੋਰ ਜਿਹਨੂੰ ਕਹਿੰਦੇ ਨੇ ਉਹ ਕੋਰੀਡੋਰ ਆਲਮੋਸਟ ਕੰਪਲੀਟ ਹੈ, ਉੱਤੇ ਬ੍ਰਿਜ ਬਣਨਾ,
इंडिया नूं यह है भी कॉजवे जिहड़ा वो फ्लड करेगा, उन्हां नूं यह है कि भी असी कॉजवे बनाना चाहते हैं। ये टैक्नीकल चीज़ां जिहड़ियां इंजीनियर्स ने सॉल्व करनियां ना, इन्हां दी पोलिटिकल चीज़ां या पोलिटिकल चीज़ां, टैक्नीकल चीज़ां भी कॉजवे बनना चाहिए या नहीं, इंजीनियरां ने दोनों पासों बैठ के सॉल्व करनियां। ਇਹਨਾਂ ਦਾ ਪੋਲਿਟਿਕਸ ਨਾਲ ਕੋਈ ਸੰਬੰਧ, ਗੁੰਮਰਾਹ ਕੌਣ ਕਰ ਰਿਹਾ, ਪਾਕਿਸਤਾਨ ਗੁੰਮਰਾਹ ਕਰ ਰਿਹਾ ਜਾਂ ਭਾਰਤ ਸਰਕਾਰ ਦੇ ਨੁਮਾਇੰਦੇ ਗੁੰਮਰਾਹ ਨਹੀਂ ਕਰ ਰਿਹਾ, ਕਿਉਂਕਿ ਸਾਡੇ ਇੱਥੇ ਦੇ ਜਿਹੜੇ ਲੀਡਰ ਹੈ ਉਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਪਹਿਲੇ ਉੱਥੋਂ ਦਾ ਗਵਰਨਰ ਮੁਹੰਮਦ ਸਰਵਰ ਜਿਹੜਾ ਪੰਜਾਬ ਦਾ ਗਵਰਨਰ ਹੈ ਉਹ ਜਾ ਕੇ ਆਇਆ 10 ਦਿਨ ਪਹਿਲੇ, ਸਾਰੇ ਕੰਮ ਦੀ ਉਹਨੇ ਰਿਪੋਰਟ ਲਈ ਹੈ, ਜਾਇਜ਼ਾ ਕੀਤਾ। ਉਹ ਇਸ ਲਈ ਹੈ ਕਿ ਵੀ ਇਹ ਕੰਮ ਤੋੜ ਚੜਾਉਣਾ ਅਤੇ ਗਵਰਨਰ ਗਿਆ। ਉਸ ਤੋਂ ਬਾਅਦ ਇਜ਼ਾਦ ਸ਼ਾਹ ਮੁਹੰਮਦ ਉਹਨਾਂ ਦਾ ਇੰਟੀਰੀਅਰ ਮਿਨਿਸਟਰ ਜਿਹੜਾ ਇਮਰਾਨ ਖਾਨ ਪ੍ਰਾਈਮ ਮਿਨਿਸਟਰ ਜੀ ਦਾ ਖਾਸ ਬੰਦਾ ਔਰ ਐਕਸ ਬ੍ਰਿਗੇਡੀਅਰ ਹੈ, ਫੌਜ ਦਾ ਵੀ ਉਹ ਹੈਗਾ, ਉਹਦਾ ਰਾਬਤਾ ਹੈਗਾ ਫੌਜ ਨਾਲ, ਉਹ ਵੀ ਜਾ ਕੇ ਆਇਆ। ਅਤੇ ਉਹਨਾਂ ਦੀਆਂ ਇਹਨਾਂ ਵਿਜ਼ਿਟ ਦਾ ਇਹ ਮਤਲਬ ਨਹੀਂ ਵੀ ਜਿਹੜੀ ਉੱਥੇ ਕੰਸਟਰਕਸ਼ਨ ਚੱਲ ਰਹੀ ਉਹਨੂੰ ਡਰੇਗੀ। ਅਤੇ ਮੈਂ ਜਦੋਂ ਗਿਆ ਉੱਥੇ ਘੱਟ ਤੋਂ ਘੱਟ 25 ਅਤੇ 30 ਕਰੇਨਾਂ ਲੱਗੀਆਂ ਹੋਈਆਂ ਸੀ, ਕੋਈ 100-200 ਟਰੱਕ ਕੰਮ ਕਰ ਰਿਹਾ ਸੀਗਾ। ਹੁਣ ਕਿੰਨਾ ਕੰਮ ਹੋ ਚੁੱਕਿਆ ਪਾਕਿਸਤਾਨ ਵਾਲੇ ਪਾਸੇ? ਹੁਣ ਜਿਹੜੀਆਂ ਮੈਂ ਫੋਟੋਆਂ ਲਿਆਇਆ ਸੀਗੀਆਂ ਅਤੇ ਉਹਦਾ ਵੀਡੀਓ ਵੀ ਚੱਲ ਰਿਹਾ ਸਾਡੇ ਵੀ ਚੱਲ ਰਿਹਾ। ਅੱਛਾ, ਉਹ ਹੈਗਾ ਕਿ ਕੰਮ ਉਹਨਾਂ ਇਸ ਕੰਮ ਦੇ ਦੋ ਪੱਖ ਹਨ। ਇੱਕ ਹੈਗਾ ਕੋਰੀਡੋਰ ਬਣਨਾ ਗੁਰਦੁਆਰੇ ਤੱਕ ਅਤੇ ਉਹਦੀ ਘੇਰਾਬੰਦੀ ਹੋਣੀ ਹੈ ਅਤੇ ਲੋਕਾਂ ਨੇ ਇੱਧਰੋਂ ਜਾਣਾ। 8 ਮੀਟਰ ਚੌੜਾ ਕੋਰੀਡੋਰ ਹੈ, 4 ਮੀਟਰ ਜਾਣ ਦਾ ਰਸਤਾ, 4 ਮੀਟਰ ਆਉਣ ਦਾ ਰਸਤਾ। ਕੋਰੀਡੋਰ ਬਣ ਗਿਆ, ਬ੍ਰਿਜ ਬਣਨਾ ਅਤੇ ਕਾਜ਼ਵੇ ਬਣਨਾ। ਕਾਜ਼ਵੇ ਸਾਡੇ ਬਾਰਡਰ ਜ਼ੀਰੋ ਲਾਈਨ ਦੇ ਮੂੰਹ 'ਤੇ ਬਣਨਾ ਜਿੱਥੇ ਅਲਾਈਨਮੈਂਟ ਹੋਣੀ ਹੈ। ਸਾਡਾ ਪਾਸਾ ਥੋੜ੍ਹਾ ਨੀਵਾਂ, ਉਹਨਾਂ ਦਾ ਪਾਸਾ ਉੱਚਾ, ਕੋਰੀਡੋਰ ਆਇਆ, ਕੋਰੀਡੋਰ ਫਿਰ ਐਂ ਨੀਵੇਂ ਪਾਸੇ ਬਣ ਰਿਹਾ ਅਤੇ ਉਹ ਤਿਆਗਾ। ਹੁਣ ਇਹ ਕਹੋ ਵੀ ਉੱਧਰ ਕੰਮ ਨਹੀਂ ਹੋ ਰਿਹਾ, ਉਹ ਬੇਈਮਾਨ ਹਨ, ਉਹ ਇਹ ਉਹਨਾਂ ਦੀ ਕੋਈ ਬੇਈਮਾਨੀ ਨਹੀਂ। ਪਹਿਲੀ ਗੱਲ ਤਾਂ ਮੈਂ ਇੱਕ ਮਿੰਟ ਦੀ ਮੈਨੂੰ ਗੱਲ ਕਰਨ ਦਿਓ, ਇੱਕ ਮਿੰਟ ਆ ਰਿਹਾ ਬ੍ਰਾਦਰ ਸਾਹਿਬ, ਇੱਕ ਮਿੰਟ ਸਵਾਰ ਮੈਂ ਮੈਨੇ ਮੇਰੀ ਗੱਲ ਕਰ ਰਿਹਾ ਮੈਂ। ਅਰੇ ਬ੍ਰਾਦਰ ਸਾਹਿਬ ਇੱਕ ਮਿੰਟ ਆ ਰਿਹਾ, ਪਹਿਲੀ ਗੱਲ ਕੰਮ ਦੇਰੀ ਦੀ ਸਲੋ ਦੀ ਗੱਲ ਹੀ ਨਹੀਂ ਕੀਤੀ, ਅਸੀਂ ਕੀਤੀ ਹੈ 5 ਆਬਜ਼ਰਵੇਸ਼ਨਾਂ ਜਿਹੜੀਆਂ। ਨਹੀਂ ਤੁਸੀਂ ਕਿਹਾ ਵੀ ਕੰਮ 25% ਹੋਇਆ ਨਾ, ਤੁਸੀਂ ਆਪਣੇ ਲੀਡਰ ਨੂੰ ਉਹਨਾਂ ਨਾਲ ਝੂਠਾ ਪਾਓ, ਉਹਨੇ ਕਿਹਾ ਤੇ ਤੁਸੀਂ ਕਹਿੰਦੇ ਹੋ ਨਹੀਂ ਕਿਹਾ, ਤੇ ਬਿਆਨ ਹੈ ਉਹਦਾ। ਇੱਕ ਮਿੰਟ, ਜਿਹੜਾ ਇੰਡੀਆ ਵਾਲਾ ਪਾਸਾ ਹੈ ਸੁਣੋ, ਇੱਧਰ ਕੰਮ ਘੱਟ ਹੈ, ਉੱਧਰ ਕੰਮ ਬਹੁਤ ਜ਼ਿਆਦਾ। ਉੱਧਰ 4.5 ਕਿਲੋਮੀਟਰ ਹੈ, 2 ਬ੍ਰਿਜ ਬਣਨੇ, ਫਿਰ ਗੁਰਦੁਆਰੇ ਦੀ ਆਸ ਪਾਸ ਬਣਨੀ ਹੈ, ਉੱਥੇ ਉਹਨਾਂ ਨੇ ਸਰਾਂ ਬਣਾਉਣੀ ਹੈ, ਫਿਰ ਉਹਨਾਂ ਨੇ ਉੱਥੇ ਸ਼ੋਪਿੰਗ ਕੰਪਲੈਕਸ ਬਣਾਉਣੇ, ਲੋਕਾਂ ਨੇ ਜਾਣਾ ਸ਼ੋਪਿੰਗ ਕਰਨੀ ਹੈ। ਇਹਦੇ ਦੋ ਪੱਖ ਹੈ, ਜਿਹੜਾ ਤਾਂ ਕੋਰੀਡੋਰ ਅਤੇ ਗੁਰਦੁਆਰੇ ਤੱਕ ਜਾਣ ਵਾਲਾ ਹੈਗਾ, ਉਹਦਾ ਕੰਮ ਤਕਰੀਬਨ ਜਿਹੜਾ 65-70% ਹੋ ਚੁੱਕਾ। ਠੀਕ ਹੈ, ਸਮਝੋ, ਉਹਨਾਂ ਨੇ ਕੰਪਲੀਟ ਕਰ ਦੇਣਾ। ਜੇ ਉਹਨਾਂ ਦੇ ਮਨ 'ਚ ਬੇਈਮਾਨੀ ਹੋਵੇ ਤਾਂ ਗਵਰਨਰ ਕਿਉਂ ਆਏ? ਜੇ ਉਹਨਾਂ ਦੇ ਮਨ ਇਸਲਾਮਾਬਾਦ ਬੈਠਦਾ, ਉਹ ਪ੍ਰਾਈਮ ਮਿਨਿਸਟਰ ਨੇ ਭੇਜਿਆ, ਹੋ ਕੇ ਗਿਆ। ਮੈਨੂੰ ਨਹੀਂ ਪਤਾ ਵੀ ਸਾਡੇ ਲੀਡਰਾਂ ਨੂੰ ਜਾਂ ਸਾਡੇ ਜਿਹੜੇ ਸਪੋਕਸਮੈਨ ਇੱਥੇ ਆਉਂਦੇ ਨੇ ਚੈਨਲਾਂ 'ਤੇ, ਜਿਹੜੇ ਇੰਨਾ ਕੰਸਰਨ ਸ਼ੋ ਕਰਦੇ ਨੇ, ਤਾਂ ਉਹਨਾਂ ਨੂੰ ਪਾਕਿਸਤਾਨ ਦੀ ਇਸ ਡਿਵੈਲਪਮੈਂਟਾਂ ਦਾ ਕਿਉਂ ਨਹੀਂ ਪਤਾ ਹੈ? ਸਾਰਾ ਕੁਝ ਮੁਹੰਮਦ ਖਾਲੀ ਸਾਹਿਬ, ਮੁਹੰਮਦ ਖਾਲੀ ਸਾਹਿਬ, ਤੁਸੀਂ ਸਾਰੀ ਸਿਆਸਤ ਨੂੰ ਸਮਝਦੇ ਹੋ, ਕਰਤਾਰਪੁਰ ਲਾਂਘੇ ਤੇ ਹੁਣ ਤੱਕ ਜਿਹੜੀ ਸਿਆਸਤ ਹੋਈ ਹੈ, ਕੌਣ ਕਿੰਨਾ ਸੱਚ ਬੋਲ ਰਿਹਾ, ਕੌਣ ਕਿੰਨਾ ਝੂਠ ਬੋਲ ਰਿਹਾ? ਮੈਂ ਨਾ ਪੂਰੇ ਸੱਚ ਦੀ ਗੱਲ ਕਰ ਰਿਹਾ, ਨਾ ਪੂਰੇ ਝੂਠ ਦੀ ਗੱਲ ਕਰ ਰਿਹਾ। ਮੁਹੰਮਦ ਖਾਲੀ ਸਾਹਿਬ, ਦੇਖੋ ਇੱਦਾਂ ਹੈਗਾ ਕਿ ਕਰਤਾਰਪੁਰ ਕੋਰੀਡੋਰ ਜਾਂ ਉਹਦੇ ਨਾਲ ਰਿਲੇਟਡ ਜਿੰਨੀ ਵੀ ਕੰਸਟਰਕਸ਼ਨ ਹੈ, ਜਿਵੇਂ ਕਿ ਜਿੱਥੇ ਵੀਜ਼ਾ ਸੈਕਸ਼ਨ ਬਣਨਾ, ਜਿੱਥੋਂ 'ਤੇ ਐਂਟਰੀ ਹੋਣੀ ਹੈ, ਜਾਂ ਜਿਹੜੀਆਂ ਸਰਾਵਾਂ ਬਣਨੀਆਂ, ਜਾਂ ਕੰਪਲੈਕਸ ਬਣਨੇ ਆ, ਜਾਂ ਉਹਨਾਂ ਦੇ ਯਾਤਰੀਆਂ ਦੇ ਰਹਿਣ ਦਾ, ਕਿਉਂਕਿ ਪੂਰੇ ਇੰਡੀਆ ਤੋਂ ਆਉਣੇ ਆ, ਸਿੱਖਾਂ ਨੇ ਵੀ ਪੂਰੇ ਇੰਡੀਆ, ਜਿਹਨਾਂ ਨੇ ਪਾਕਿਸਤਾਨ ਜਾਣਾ ਹੈ, ਸਿੱਖ ਹੈ ਜਾਂ ਦੂਸਰੇ, ਉਹਨਾਂ ਨੇ ਪੂਰੇ ਇੰਡੀਆ ਤੋਂ ਆਉਣਾ, ਉੱਥੇ ਰਹਿਣ ਦਾ ਕੋਈ ਇੰਤਜ਼ਾਮ, ਉਹ ਸਾਰਾ ਕੁਝ ਜਿਹੜਾ ਹੈਗਾ, ਉਹਦੇ ਬਾਰੇ ਅਗਰ ਕੋਈ ਅਥੈਂਟਿਕ ਗੱਲ ਕਰ ਸਕਦਾ ਹੈ, ਉਹ ਜਾਂ ਤਾਂ ਪਾਕਿਸਤਾਨ ਦੀ ਸਰਕਾਰ ਕਰ ਸਕਦੀ ਹੈ ਜਾਂ ਇੰਡੀਆ ਦੀ ਸਰਕਾਰ ਕਰ ਸਕਦੀ ਹੈ, ਕਿਉਂਕਿ ਜਿਹੜਾ ਮੁਆਹਦਾ ਦੋਨਾਂ ਦਾ, ਔਰ ਦੋਨੇ ਮਿਲ ਕੇ ਹੀ ਇਹ ਕੰਮ ਕਰ ਸਕਦੇ ਹਨ। ਇਹ ਗੱਲ ਬਿਲਕੁਲ ਸਹੀ ਹੈ ਚੰਚਲ ਮਨੋਹਰ ਸਿੰਘ ਜੀ ਦੀ ਕਿ ਉੱਧਰਲੇ ਪਾਸੇ ਜ਼ਿਆਦਾ ਕੰਮ ਹੋਣਾ ਹੈ, ਕਿਉਂਕਿ ਉੱਧਰਲੇ ਪਾਸੇ ਏਰੀਆ ਜ਼ਿਆਦਾ ਹੈਗਾ ਜਿਹੜਾ 4-4.5 ਕਿਲੋਮੀਟਰ ਦਾ, ਇਸ ਕਰਕੇ ਉੱਥੇ ਕੰਮ ਵੀ ਜ਼ਿਆਦਾ। ਅਗਰ ਉਹਨਾਂ ਦਾ ਕੰਮ ਜਿਹੜਾ ਹੈਗਾ ਪੂਰਾ ਨਹੀਂ ਵੀ ਹੋਇਆ, ਤਾਂ ਮਤਲਬ ਇੱਦਾਂ ਲੱਗ ਸਕਦਾ ਵੀ ਉਹਨਾਂ ਦਾ ਕੰਮ ਸਾਡੇ ਨਾਲ ਪਿੱਛੇ ਹੈ, ਕਿਉਂਕਿ ਅਸੀਂ ਜਿਹੜਾ ਹੈਗਾ ਘੱਟ ਕੰਮ ਕਰਨਾ, ਉਹਨਾਂ ਨੇ ਕਾਫੀ ਜ਼ਿਆਦਾ ਕੰਮ ਕਰਨਾ। ਪਹਿਲੀ ਤਾਂ ਚੀਜ਼ ਇਹ ਹੈਗੀ ਹੈ। ਦੂਸਰੀ ਚੀਜ਼ ਜਿਹੜੀ ਹੈਗੀ ਹੈ ਵੀ ਇਹਦੇ ਪਰ ਸਿਆਸਤ ਹੋਣੀ ਜਾਂ ਨਹੀਂ ਹੋਣੀ, ਮੇਰਾ ਖਿਆਲ ਹੈ ਕਿ ਇਹ ਜੋ ਕੋਰੀਡੋਰ ਦਾ ਫੈਸਲਾ ਹੋਇਆ, ਇਹ ਕੁਆਜ਼ੀ ਯਾਨੀ ਕਿ ਸੈਮੀ ਸਿਆਸੀ ਸੀਗਾ, ਲੇਕਿਨ ਆਪਾਂ ਇਹਨੂੰ ਸਿਆਸੀ ਨਾ ਮਨਾਈਏ,
ਇਹ ਬੇਸਿਕਲੀ ਇਮੋਸ਼ਨਲ ਤੇ ਰਿਲੀਜੀਅਸ ਮਾਮਲਾ ਹੈਗਾ ਔਰ ਇਹਦੇ ਵਿੱਚ ਸ਼ਾਂਤੀ ਦਾ ਦੂਤ ਵੀ ਵਿੱਚ ਹੈ ਇਹਦੇ ਵਿੱਚ ਯਾਨੀ ਕਿ ਅਗਰ ਤੁਸੀਂ ਇਸ ਚੀਜ਼ ਨੂੰ ਅੱਗੇ ਵਧਾਉਂਦੇ ਹੋ ਜਿਵੇਂ ਕਿ ਹੁਣ ਕੱਲ੍ਹ ਹੀ ਮੈਂ ਪੜ੍ਹ ਰਿਹਾ ਸੀਗਾ ਕਿਤੇ ਕਿ ਪਾਕਿਸਤਾਨ ਨੇ ਇੱਕ 450 ਪਤਾ ਨਹੀਂ 200 ਈਅਰਸ ਪੁਰਾਣਾ ਗੁਰਦੁਆਰਾ ਜਿਹੜਾ ਹੈਗਾ ਉਹ ਵੀ 500 ਸਾਲ ਉਹ ਵੀ ਓਪਨ ਕੀਤਾ। ਇਸੇ ਤਰੀਕੇ ਨਾਲ ਇੱਕ ਹੋਰ ਬੜੀ ਇੰਪੋਰਟੈਂਟ ਡਿਵੈਲਪਮੈਂਟ ਜਿਹੜੀ NRI ਦੀ ਗੱਲ ਆਈ ਹੈ, ਤੁਹਾਨੂੰ ਪਤਾ ਵੀ ਲੰਡਨ ਦੇ ਵਿੱਚ ਪਰਸੋਂ ਚੌਥੇ ਸਿੱਖਾਂ ਦਾ ਇੱਕ ਬਹੁਤ ਵੱਡਾ ਸਮਾਗਮ ਹੋਇਆ, ਉਹਦੇ ਵਿੱਚ ਪਾਕਿਸਤਾਨ ਦੇ ਮੰਤਰੀ ਨੂੰ ਬੁਲਾਇਆ ਗਿਆ। 550 million pounds ਦਾ ਉਹਨਾਂ ਨੇ ਟਰੱਸਟ ਕ੍ਰੀਏਟ ਕੀਤਾ ਹੈਗਾ ਜਿਹੜਾ ਕਿ ਉੱਥੇ ਦੇ ਗੁਰਦੁਆਰਿਆਂ ਦੀ ਡਿਵੈਲਪਮੈਂਟ ਔਰ ਸਾਰੇ ਵਾਸਤੇ ਕੰਮ ਕਰੇਗਾ। ਇਹ ਜਿਹੜੀਆਂ ਡਿਵੈਲਪਮੈਂਟਸ ਹੈ ਪੋਜ਼ਿਟਿਵ ਹੈ। ਦੇਖੋ ਜਿਸ ਵੇਲੇ ਆਪਾਂ ਕੋਈ ਵੀ ਅਰਦਾਸ ਕਰਦੇ ਹਾਂ, ਅਰਦਾਸ ਦੇ ਵਿੱਚ ਇਹ ਕਹਿੰਦੇ ਹਾਂ ਕਿ ਉਹ ਜਿਹੜੇ ਹੈਗੇ ਆ ਗੁਰਦੁਆਰੇ ਜਿਹੜੇ ਸਾਡੇ ਤੋਂ ਦੂਰ ਚਲੇ ਗਏ ਆ, ਸਾਡੀ ਉਹਨਾਂ ਤੱਕ ਰਸਾਈ ਹੋਵੇ, ਤਾਂ ਇਹਦੇ ਵਾਸਤੇ ਇੱਕ ਪੋਜ਼ਿਟਿਵ ਕਦਮ ਹੈ। ਸਿਆਸਤ ਨਹੀਂ ਹੋਣੀ ਚਾਹੀਦੀ, ਅਗਰ ਸਿਆਸਤ ਹੁੰਦੀ ਹੈ ਤਾਂ ਉਹ ਕੰਮ ਨੂੰ ਹੋਰ ਜਿਹੜਾ ਹੈਗਾ ਪਿੱਛੇ ਲੈ ਕੇ ਜਾਏਗੀ, ਅੱਗੇ ਵਧਾਉਣ ਦੇ ਵਿੱਚ ਕੋਈ ਕੰਮ। ਅਕਾਲੀ ਦਲ ਜਿਹੜੇ ਮੁੱਦੇ ਚੁੱਕੇ ਤੁਹਾਨੂੰ ਸਿਆਸਤ ਲੱਗਦੀ ਹੈ? ਦੇਖੋ ਜਿਹੜਾ ਅਕਾਲੀ ਦਲ ਨੇ ਮੁੱਦਾ ਚੁੱਕਿਆ, ਮੈਂ ਤਾਂ ਫੇਰ ਕਹਿ ਰਿਹਾ ਕਿ ਸੁਖਬੀਰ ਬਾਦਲ ਨੂੰ ਇਹ ਚਾਹੀਦਾ ਸੀਗਾ ਕਿ ਉਹ ਗਵਰਨਮੈਂਟ ਆਫ ਇੰਡੀਆ ਨੂੰ ਕਹੇ, ਗਵਰਨਮੈਂਟ ਆਫ ਇੰਡੀਆ ਬਿਆਨ ਦੇਵੇ ਕਿ ਵੀ ਆਹ ਹੋਇਆ ਆਹ ਨਹੀਂ ਹੋਇਆ। ਉਹ ਮੋਰ ਅਥੈਂਟਿਕ ਹੁੰਦਾ, ਇਹਦੇ ਵਿੱਚ ਜਿਹੜੀਆਂ ਆਪੋਜੀਸ਼ਨ ਲੀਡਰਸ ਹੈ ਜਾਂ ਦੂਸਰੇ ਉਹ ਕਹਿਣਗੇ ਵੀ ਇਹ ਸਿਆਸਤ ਕੀਤੀ ਜਾ ਰਹੀ ਹੈ। ਠੀਕ ਹੈ, ਛੋਟਾ ਜਿਹਾ ਵਕਫਾ ਲਵਾਂਗੇ, ਵਕਫੇ ਤੋਂ ਬਾਅਦ ਵਾਪਸ ਆਵਾਂਗੇ। ਰਿਲੀਜੀਅਸ ਕੋਰੀਡੋਰ ਦੀ ਜਦੋਂ ਗੱਲ ਹੁੰਦੀ ਹੈ ਤਾਂ ਪੋਲੀਟੀਕਲ ਕੋਰੀਡੋਰ ਕਿੱਥੋਂ ਆ ਜਾਂਦਾ? ਬ੍ਰੇਕ ਤੋਂ ਵਾਪਸ ਆ ਕੇ ਇਹ ਸਾਰੇ ਸਵਾਲ ਪੁੱਛਣੇ ਜ਼ਰੂਰ ਹੈਗੇ। ਅਸੀਂ ਸਵਾਲ ਇੱਕੋ ਪੁੱਛ ਰਹੇ ਹਾਂ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਕਰਤਾਰਪੁਰ ਲੰਘ ਦੇ ਸੁਖਬੀਰ ਸਿੰਘ ਬਾਦਲ ਦੇ ਬਿਆਨਾਂ ਨੇ ਕਿਹੜੀ ਸਿਆਸਤ ਨੂੰ ਹਵਾ ਦਿੱਤੀ? ਹਰਜੀਤ ਸਿੰਘ ਬੁੱਲਰ, ਸਵਾਲ ਇੱਕ ਵਾਰ ਵਾਰ ਆ ਰਿਹਾ, ਬਰਾੜ ਸਾਹਿਬ ਆ ਰਿਹਾ, ਮੈਂ ਸਵਾਲ ਇੱਕ ਵਾਰ ਵਾਰ ਆ ਰਿਹਾ ਕਿ ਕੇਂਦਰ ਸਰਕਾਰ ਵੱਲੋਂ ਜਿਹੜੇ ਬਿਆਨ ਜਾਰੀ ਹੋਣੇ ਚਾਹੀਦੇ ਆ ਉਹ ਇੱਕ ਪਾਰਟੀ ਵੱਲੋਂ ਬਿਆਨ ਜਾਰੀ ਕਿਉਂ ਹੋ ਰਹੇ ਆ? ਬੁੱਲਰ ਸਾਹਿਬ, ਦੇਖੋ ਹੁਣ ਜਿਹੜਾ ਕੇਂਦਰ ਆਪਣੇ ਲੈਵਲ 'ਤੇ ਕੰਮ ਕਰ ਰਿਹਾ ਔਰ ਕੋਈ ਕੀ ਬਿਆਨ ਦੇ ਰਿਹਾ, ਚਾਹੇ ਉਹ ਪੰਜਾਬ ਦੇ ਮੁੱਖ ਮੰਤਰੀ ਹੋਣ ਜਾਂ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਦਿੱਤਾ, ਠੀਕ ਹੈ, ਉਹਨਾਂ ਆਪਣੇ ਨਿੱਜੀ ਤੌਰ ਦੇ ਉੱਤੇ ਆਪਣਾ ਕੰਸਰਨ ਦਿਖਾਇਆ ਅਤੇ ਉਹਦੇ 'ਚ ਕੇਂਦਰ ਸਰਕਾਰ ਦਾ ਕੀ ਰੋਲ ਹੋ ਸਕਦਾ? ਅਗਰ ਉਹਨਾਂ ਨੇ ਸੁਖਬੀਰ ਬਾਦਲ ਕੇਂਦਰ ਸਰਕਾਰ ਦੇ ਵੀ ਇਹੀ ਕੰਸਰਨ ਆ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਕੰਸਰਨ ਆ? ਦੇਖੋ ਇਸੇ ਬਾਰੇ ਇਹੀ ਚਿੱਠੀ ਉੱਥੇ ਗਈ ਹੈ, ਇਹ ਜਿਹੜੀਆਂ ਗੱਲਾਂ ਅੱਜ ਸੁਖਬੀਰ ਬਾਦਲ ਸਾਹਿਬ ਨੇ ਕੀਤੀਆਂ ਨੇ ਇਹੀ ਗੱਲਾਂ ਦੀ ਚਿੱਠੀ ਜਿਹੜੀ ਆ ਉੱਥੇ ਗਈ ਹੈ ਕਿ ਸਾਨੂੰ ਜਿਹੜਾ ਹੈਗਾ 10,000 ਤੱਕ ਦੀ ਗਿਣਤੀ ਦਾ ਉੱਥੇ ਲਾਂਘਾ ਦਿੱਤਾ ਜਾਵੇ, 700 ਬੰਦੇ ਦੀ ਗਿਣਤੀ ਘੱਟ ਹੈ, ਪਲੱਸ 7 ਡੇਜ਼ ਜਿਹੜਾ ਹੈਗਾ ਉਹ ਖੋਲ੍ਹਿਆ ਜਾਵੇ ਔਰ ਇਹ ਸਾਰੀਆਂ ਗੱਲਾਂ ਕੀਤੀਆਂ ਉਹਨਾਂ ਨੇ। ਠੀਕ ਹੈ, ਚਲੋ ਇੱਕ ਇੰਪੋਰਟੈਂਟ ਡਿਵੈਲਪਮੈਂਟ ਹੋਈ ਹੈ ਕਿ 14 ਜੁਲਾਈ ਨੂੰ ਮੀਟਿੰਗ ਫਿਕਸ ਹੋ ਗਈ ਹੈ ਵਾਘਾ ਅਤੇ ਪਾਕਿਸਤਾਨ ਵੱਲੋਂ ਪ੍ਰੈਸ ਰਿਲੀਜ਼ ਹੈਗੀ ਹੈ, ਸਾਡੇ ਕੋਲ ਪਹੁੰਚ ਚੁੱਕੀ ਹੈਗੀ। ਹਾਂ ਚਾਂਜੀ ਬਰਾੜ, ਕੀ ਕਹਿਣਾ ਚਾਹ ਰਹੇ ਸੀ? ਮੈਂ ਇੱਕ ਚੀਜ਼ ਕਨਫਰਮ ਕਰਨਾ ਚਾਹੁੰਗਾ, ਜਿਹੜੀ ਤੁਸੀਂ ਮੀਟਿੰਗ ਕਹਿ ਰਹੇ ਹੋ, ਇਹ ਮੀਟਿੰਗ ਕਿਹਨਾਂ ਦੇ ਵਿੱਚ ਹੋਈ ਹੈ? ਕੀ ਇਹ ਕਮੇਟੀ ਸੀ ਦੋਨਾਂ ਦੀ ਮੀਟਿੰਗ ਹੈ ਜਾਂ ਡਰਾਫਟ ਐਗਰੀਮੈਂਟ? ਡਰਾਫਟ ਐਗਰੀਮੈਂਟ ਦੀ ਗੱਲਬਾਤ ਹੋਣੀ ਹੈ। ਇੱਕ ਬੇਨਤੀ ਕਰਦਾ, ਦੂਜੀ ਬੇਨਤੀ ਮੈਂ ਇੱਕ ਕਰਦੇ ਹਾਂ, ਅਸੀਂ ਕੋਈ ਮੈਨੂੰ ਲੱਗਦਾ ਐਡੀ ਸਿਆਸਤ ਨਹੀਂ, ਅਸੀਂ ਤਾਂ ਆਪਦੀ ਇੱਕ ਭਾਵਨਾਵਾਂ ਸੀ ਸਾਡੀਆਂ ਜਿੰਨੀਆਂ ਕੁ ਪਤਾ ਲੱਗੀਆਂ ਤੇ ਉਹ ਵਿਅਕਤ ਕੀਤੀਆਂ, ਜਿੰਨਾ ਕੁ ਕੰਮ ਹੋਇਆ ਨਹੀਂ ਹੋਇਆ ਅਸੀਂ ਇਹ ਕਿਹਾ ਵੀ ਜਿੰਨਾ ਵਧਾ ਚੜਾ ਕੇ ਹੋਇਆ ਦੱਸ ਰਹੇ ਆ ਉਹਨਾਂ ਨਹੀਂ ਹੋਇਆ, ਸਾਡੀ ਆਬਜ਼ਰਵੇਸ਼ਨ ਇਹ ਹੈ। ਦੂਜੀ ਬੇਨਤੀ, ਦੂਜੀ ਬੇਨਤੀ ਮੈਂ ਕਰਦਾ ਚੰਚਲ ਮਨੋਹਰ ਸਿੰਘ ਜੀ ਨੇ ਜਿੰਨਾ ਕੁ ਇਹਨੂੰ ਆਪਦੇ ਜਿਹੜੇ ਧਾਰਮਿਕ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਇਹ ਇਹਨਾਂ ਨੂੰ ਅਕਾਲੀ ਦਲ ਨਾਲ ਪਤਾ ਨਹੀਂ ਕੀ ਢਿੱਡੋਂ ਨਫ਼ਰਤ ਹੈ, ਹਾਲਾਂਕਿ ਬੜੇ ਸੀਨੀਅਰ ਜਰਨਲਿਸਟ ਨੇ, ਕੀ ਢਿੱਡੋਂ ਨਫ਼ਰਤ ਹੈ ਅਤੇ ਇਹ ਗੱਲ ਕਰਦੇ ਵੀ ਅਕਾਲੀ ਦਲ ਸ਼ਾਖ ਗੁਆ ਚੁੱਕਿਆ। ਮੈਂ ਇਹਨਾਂ ਦੀ ਜਾਣਕਾਰੀ ਲਈ ਦੱਸਦੇ ਹਾਂ, ਚੰਚਲ ਮਨੋਹਰ ਸਿੰਘ ਜੀ 40% ਵੋਟ ਕਾਂਗਰਸ ਨੇ ਲਈ ਹੈ ਅਤੇ 37% ਅਸੀਂ ਲਈ ਹੈ, ਫਰਕ ਸਿਰਫ 3% ਦਾ ਹੀ ਹੈ ਔਰ ਕੋਈ ਇਹਦੇ ਨਾਲ ਬੜਾ ਲੰਮਾ ਚੌੜਾ ਫਰਕ ਨਹੀਂ ਪੈਂਦਾ ਹੁੰਦਾ ਪੋਲੀਟਿਕਸ ਦੇ ਵਿੱਚ, ਅਤੇ 10 ਸਾਲ ਰਾਜ ਭਾਗ ਤੋਂ ਬਾਅਦ ਇਹ ਸਰਕਾਰ 'ਚ ਆਏ ਆ ਅਤੇ ਚਲੋ ਕੋਈ ਨਾ ਕੋਈ ਫਰਕ ਰਹਿ ਜਾਂਦਾ। ਇੱਕ ਗੱਲ ਮੈਂ ਬੇਨਤੀ ਕਰਦੇ ਹਾਂ, ਦੂਜੀ ਗੱਲ ਇਹਨਾਂ ਨੇ ਕਿਹਾ ਤੱਥ ਪੇਸ਼ ਨਹੀਂ ਕੀਤੇ, ਮੈਂ ਸਮਝਦਾ ਮੈਨੂੰ ਆਪਣੇ ਆਪ 'ਤੇ ਵੀ ਬੜੀ ਹੈਰਾਨੀ ਆਉਂਦੀ ਹੈ ਔਰ ਇਹੋ ਜਿਹੇ ਸਾਰੇ ਲੋਕਾਂ 'ਤੇ ਹੈਰਾਨੀ ਆਉਂਦੀ ਹੈ ਵੀ ਆਪਦੇ ਦੇਸ਼ ਦੀ ਗੱਲ ਨੂੰ ਤਾਂ ਸੱਚ ਮੰਨਣਾ ਕੀ ਹੈ, ਦੂਜੇ ਦੇ ਨਾਲ ਹੀ ਜਾ ਕੇ ਖੜਨਾ ਹੈ। ਮੈਂ 5 ਗੱਲਾਂ ਕੀਤੀਆਂ ਕਿ 700 ਦਿਨਾਂ 'ਤੇ ਰਿਸਟ੍ਰਿਕਸ਼ਨ ਕਰ ਰਹੇ ਹੈ, ਕਾਜ਼ਵੇ ਬਣਾ ਰਹੇ ਆ, ਪੁਲ ਕਿਉਂ ਨਹੀਂ ਬਣਾ ਰਹੇ, ਵੀਜ਼ਾ ਫੀਸ ਕਿਉਂ ਕਰ ਰਹੇ ਆ, ਐਂਟਰੀ ਫੀਸ ਕਿਉਂ ਲਾ ਰਹੇ ਆ, NRI ਨੂੰ ਕਿਉਂ ਬੰਦ ਸੀ, ਇਹ 5 ਗੱਲਾਂ ਅਸੀਂ ਬੇਨਤੀ ਕੀਤੀ ਹੈ ਪ੍ਰਧਾਨ ਮੰਤਰੀ ਸਾਹਿਬ ਨੂੰ। ਬਰਾੜ ਸਾਹਿਬ, ਜਿਹੜੇ ਪੁਆਇੰਟ ਤੁਸੀਂ ਕਰ ਰਹੇ ਹੋ 5 ਪੁਆਇੰਟ ਤੇ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈਗਾ, ਹੁਣ ਤਾਂ ਡਿਬੇਟ ਬੰਦ ਜਿਹੜੇ ਤੁਹਾਡੇ ਲੀਡਰ ਨੇ ਗੱਲ ਕਹੀ ਹੈ ਕਿ ਪਾਕਿਸਤਾਨ ਵਾਲੇ ਪਾਸੇ 20-25% ਕੰਮ ਹੋਇਆ, ਸਵਾਲ ਉਸ ਤੇ ਹੈਗੇ ਆ, ਜਿੰਨਾ ਮੀਡੀਆ ਵਿੱਚ ਆਇਆ ਮੈਂ ਫਿਰ ਦੁਹਰਾਉਣਾ, ਤੁਹਾਡੇ ਕੋਲੇ ਕਿਹੜੇ ਤੱਥ ਹੈਗੇ, ਸਵਾਲ ਇਹ ਹੈ। 24 ਦੀਆਂ ਗਵਰਨਮੈਂਟ ਨੇ ਰਿਪੋਰਟਾਂ ਕੀਤੀਆਂ, ਗਵਰਨਮੈਂਟ ਦੀਆਂ ਰਿਪੋਰਟਾਂ ਲੈ ਕੇ ਅਸੀਂ ਸਾਰੀ ਦੀ ਗੱਲ ਕੀਤੀ। ਜੇ ਮੰਨ ਲਓ ਉੱਥੇ ਕੋਈ ਕਮੀ ਪੇਸ਼ੀ ਹੈ ਜਾਂ ਕੋਈ ਡਰ ਲੱਗ ਰਿਹਾ ਕਿ ਸਿਰੇ ਨਹੀਂ ਲੱਗ ਸਕਦਾ,
ਨਾ ਤਾਂ ਹੀ ਗੱਲ ਕੀਤੀ ਹੈ ਤੇ ਇਹਦੇ ਚ ਜੇ ਐਡਾ ਲੋਕਾਂ ਦੇ ਦਿਲ ਨਾਲ ਜੁੜਿਆ ਹੋਇਆ ਮੁੱਦਾ ਹੈ ਸਾਢੇ 500 ਸਾਲਾਂ ਅਸੀਂ ਗੁਰਪੁਰਬ ਮਨਾਉਣ ਕਰਕੇ ਕੇਂਦਰ ਸਰਕਾਰ ਨੇ ਤੁਹਾਨੂੰ ਤੱਥ ਦਿੱਤੇ ਕੇਂਦਰ ਸਰਕਾਰ ਤੋਂ ਪਰ ਕੇਂਦਰ ਸਰਕਾਰ ਨੇ ਦੱਸਿਆ ਸੀ ਵੀ ਮੀਟਿੰਗ ਤੈਅ ਹੋ ਰਹੀ ਹੈ ਮਤਲਬ ਇਸ ਕਰਕੇ ਚੰਚਲ ਜੀ ਉੱਥੇ ਗਏ ਸੀਗੇ ਉਹਨਾਂ ਨੇ ਦੇਖਿਆ ਉੱਥੇ 60-70% ਕੰਮ ਹੋਇਆ ਫੋਟੋਆਂ ਖਿੱਚੀਆਂ ਨੇ ਅੱਜ ਅਗਰ ਲੈ ਆਉਂਦੇ ਤਾਂ ਸਾਨੂੰ ਇਹੀ ਸੈਟੀਸਫਾਈ ਹੋ ਜਾਂਦੇ ਕਿ ਵਾਕਈ ਔਰ ਅਸੀਂ ਆਪਣੀ ਸਰਕਾਰ ਨੂੰ ਵੀ ਮੰਗ ਕਰਦੇ ਵੀ ਆਹ ਸਭ ਕੁਝ ਹੈਗਾ ਤੇ ਕਿਉਂ ਕਹਿੰਦੇ ਤੁਹਾਡੀ ਮੈਂ ਇੱਥੇ ਨਾ ਦੋ ਗੱਲਾਂ ਕਰਨਾ ਸੀ ਸਾਰਾ ਵੀਡੀਓ ਪਿਆ ਹੈ ਸੋਸ਼ਲ ਮੀਡੀਆ ਤੇ ਪਿਆ ਹੈ ਉਹਨਾਂ ਦੇ ਪਹਿਲੀ ਗੱਲ ਇਹ ਹੈ ਕਿ ਸੈਂਟਰ ਗਵਰਨਮੈਂਟ ਨੂੰ ਸਾਰਾ ਪਤਾ ਹੈ ਵੀ ਕਿੰਨਾ ਕੰਮ ਹੋ ਗਿਆ ਡਾਕੂਮੈਂਟ ਐਕਸਚੇਂਜ ਹੁੰਦੇ ਸਾਰਾ ਕੁਝ ਹੁੰਦਾ ਸਾਰਾ ਕੁਝ ਦਿਖਾਇਆ ਜਾਂਦਾ ਸਵਾਲ ਇਹ ਹੈਗਾ ਕਿ ਇੱਕ ਜਿਹੜੀ ਅਸੀਂ ਬੇਬੁਨਿਆਦ ਡਿਸਟਰਸ ਕ੍ਰੀਏਟ ਕਰ ਰਹੇ ਹਾਂ ਜੇਕਰ ਉਹਨਾਂ ਨੇ ਸਿਆਲਕੋਟ ਦਾ ਗੁਰਦੁਆਰਾ ਬਾਬਾ ਬੇਰ ਸਾਹਿਬ ਰੈਨੋਵੇਟ ਕਰਕੇ 500 ਸਾਲ ਪੁਰਾਣਾ ਖੋਲ੍ਹਣ ਲਈ ਖੋਲ੍ਹ ਦਿੱਤਾ ਜੇਕਰ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਜਿਹੜਾ ਹੈ ਸਿੱਖਾਂ ਦਾ ਇੱਕੋ ਹੀ ਰਾਜਾ ਹੋਇਆ ਅਤੇ ਉਹਨੇ 100 ਰਾਜ ਕੀਤਾ 40-38 ਸਾਲ ਦੇ ਕਰੀਬ ਕਰੀਬ ਪੰਜਾਬ 'ਤੇ ਅਤੇ ਉਸ ਦਾ ਉਹਨਾਂ ਨੇ ਬੁੱਤ ਲਾਇਆ ਕਿਲ੍ਹੇ ਦੇ ਅੰਦਰ ਤੋ ਬੁੱਤ ਦੀ 27 ਤਰੀਕ ਨੂੰ ਲੱਗਾ ਤੋ ਕਸ਼ਮੀਰ ਵਿੱਚ ਉਹਨਾਂ ਨੇ ਕਿਹਾ ਵੀ ਅਸੀਂ ਮੰਦਿਰਾਂ ਦਾ ਕੋਰੀਡੋਰ ਬਣਾਉਂਦੇ ਹਾਂ ਤੁਸੀਂ ਬੰਦੇ ਹੋ ਨਹੀਂ ਕਟਾਸ ਰਾਜ ਤਾਂ ਇੱਧਰ ਹੈਗਾ ਸੋ ਇਹ ਜਿਹੜੇ ਸਾਰੇ ਉਹਨਾਂ ਦੇ ਹੈਗੇ ਨੇ ਕਰਨ ਦੇ ਕੰਮ ਅਤੇ ਨਵੇਂ ਡਿਸੀਜ਼ਨ ਉਹ ਇਹ ਸ਼ੋਅ ਕਰਦੇ ਨੇ ਕਿ ਉਹ ਪਿਲਗ੍ਰਿਮੇਜ ਜਿਹੜਾ ਰਿਲੀਜੀਅਸ ਟੂਰਿਜ਼ਮ ਹੈ ਉਹਨੂੰ ਆਪਣੇ ਮੁਲਕ 'ਚ ਪ੍ਰਮੋਟ ਕਰਨਾ ਚਾਹੁੰਦੇ ਇੱਕ ਦੂਸਰੀ ਗੱਲ ਮੈਂ ਰਿਲੀਜੀਅਸ ਟੂਰਿਜ਼ਮ ਦੇ ਵਿਚਾਲੇ ਪੋਲੀਟੀਕਲ ਟੂਰਿਜ਼ਮ ਕਿਉਂ ਆ ਰਿਹਾ ਨਹੀਂ ਸੁਣੋ ਕੋਈ ਪੋਲੀਟੀਕਲ ਟੂਰਿਜ਼ਮ ਨਹੀਂ ਅਸੀਂ ਉਹਨੂੰ ਪੋਲੀਟਿਕਸ ਇੰਨੀ ਨਹੀਂ ਹੈਗੀ ਜਿੰਨੀ ਅਸੀਂ ਬਣਾ ਰਹੇ ਹਾਂ ਮੇਰੀ ਗੱਲ ਸੁਣੋ ਤੁਸੀਂ ਅਸੀਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਜਿਹੜਾ ਇਹ ਕੋਰੀਡੋਰ ਹੈ ਇਹ ਸਿਰਫ ਇੰਡੀਅਨਸ ਲਈ ਹੈ ਇਸ ਕੋਰੀਡੋਰ ਤੋਂ ਕੋਈ ਫੋਰਨਰ ਨਹੀਂ ਜਾਣਾ ਕਿਉਂਕਿ ਫਾਰਨਰ ਨੂੰ ਤਾਂ ਸਿੱਧਾ ਹੀ ਵੀਜ਼ਾ ਮਿਲਦਾ ਜਿਹਨੇ ਇਮੀਗ੍ਰੈਂਟ ਹੈ ਦੂਜੇ ਹੈ ਉਹਨਾਂ ਨੂੰ ਤਾਂ ਪਾਕਿਸਤਾਨ ਦੇ ਵੀਜ਼ੇ ਦੀ ਕੋਈ ਪ੍ਰੋਬਲਮ ਹੀ ਨਹੀਂ ਔਰ ਉਹਨਾਂ ਨੂੰ ਵਾਹਗਾ ਤੋਂ ਸਿੱਧਾ ਪੂਰੇ ਦੇਸ਼ ਦਾ ਵੀਜ਼ਾ ਮਿਲਦਾ ਸਾਨੂੰ ਜਿਹੜਾ ਵੀਜ਼ਾ ਮਿਲਦਾ ਇੰਡੀਅਨਸ ਨੂੰ ਉਹ ਸਿਟੀ ਸਪੈਸਿਫਿਕ ਦਾ ਮਿਲਦਾ ਜੇ ਅਸੀਂ ਇੱਕ ਸੈਮੀਨਾਰ 'ਤੇ ਜਾ ਰਹੇ ਹਾਂ ਤਾਂ ਲਾਹੌਰ ਦਾ ਮਿਲੇਗਾ ਜੇ ਅਸੀਂ ਦੋ ਇਸਲਾਮਾਬਾਦ ਸੈਮੀਨਾਰ ਹੈ ਤਾਂ ਇਸਲਾਮਾਬਾਦ ਦਾ ਸੋ ਹਸੀਮਤ ਉਹਨਾਂ ਨੂੰ ਉਹਨਾਂ ਨੇ ਇੱਧਰੋਂ ਜਾਣਾ ਹੀ ਨਹੀਂ ਉਹਨਾਂ ਦੀ ਲੋੜ ਹੀ ਨਹੀਂ ਅਸੀਂ ਐਵੇਂ ਉਹਨਾਂ ਦੀ ਮੰਗ ਮੰਗੀ ਜਾ ਰਹੇ ਹਾਂ ਜਿਹੜੇ ਸਾਡੇ ਮੁਲਕ ਦੇ ਸਿਟੀਜ਼ਨ ਹੀ ਨਹੀਂ ਜਿਹੜੇ ਸਾਡੇ ਮੁਲਕ 'ਚ ਰਹਿੰਦੇ ਹੀ ਨਹੀਂ ਸਾਡੇ ਮੁਲਕ ਨੂੰ ਹੀ ਛੱਡ ਕੇ ਉਹਨਾਂ ਦੇ ਅਸੀਂ ਮੰਗ ਕਿੰਨੇ ਲੋਕ ਸਾਡੇ ਬਾਹਰ ਵਸਦੇ ਉਹ ਆਪਦੀ ਧਰਤੀ ਤੇ ਵੀ ਆਉਣ ਦੋ ਦਿਨਾਂ ਬਾਅਦ ਉੱਥੇ ਜਾਣਾ ਚਾਹੁਣ ਪਿੰਡੋਂ ਬੰਗੇ ਤੋਂ ਜਾਣਗੇ ਪਹਿਲਾਂ ਦਿੱਲੀ ਫਿਰ ਜਹਾਜ਼ ਫੜ ਕੇ ਲਾਹੌਰ ਉਤਰਨਗੇ ਫਿਰ ਜਾਣਗੇ ਉਹ ਨਹੀਂ ਜਾ ਸਕਣਗੇ ਜਿਹੜੇ ਯੂਐਸਏ ਦੇ ਸਿਟੀਜ਼ਨ ਹੈ ਉਹਨਾਂ ਨੂੰ ਵੀਜ਼ੇ ਦੀ ਪਾਕਿਸਤਾਨ 'ਚ ਲੋੜ ਨਹੀਂ ਉਹਨਾਂ ਦਾ ਵੀਜ਼ਾ ਇੱਥੋਂ ਲੱਗਣਾ ਹੀ ਨਹੀਂ ਉਹਨਾਂ ਨੇ ਉੱਥੋਂ ਲਵਾ ਕੇ ਆਉਣਾ ਜੇ ਮੈਂ ਦਿੱਲੀ ਲੈਂਡ ਜਾਵਾਂਗਾ ਤੇ ਉਹ ਵੀ ਜਾ ਸਕਦੇ ਇਹਦਾ ਮਤਲਬ ਵਾਇਆ ਬਾਗਾ ਹੀ ਜਾਣਗੇ ਨਾ ਫਿਰ ਉਹ ਵਾਇਆ ਬਾਗਾ ਜੋ ਸਿੱਧੇ ਸਿੱਧੇ ਆਉਣਗੇ ਦਰਸ਼ਨ ਕਰਨਾ ਚਾਹੁੰਦੇ ਇੱਕ ਮਿੰਟ ਪਲੀਜ਼ ਦੇਖੋ ਮੈਂ ਜਿਹੜੇ ਇੱਕ ਚੀਜ਼ ਹੋਰ ਐਡ ਕਰਨੀ ਚਾਹੁੰਦਾ ਸੀ ਚੰਚਲ ਮਨੋਹਰ ਹੋਰ ਬਿਲਕੁਲ ਯਾਨੀ ਕਿ ਤਫਤੀਸ਼ ਦੇ ਵਿੱਚ ਦੱਸਿਆ ਕਿ ਕਿਸ ਤਰੀਕੇ ਨਾਲ ਉੱਥੇ ਕੰਮ ਹੋਇਆ ਤੁਸੀਂ ਦੇਖੋ ਟੈਕਨੀਕਲ ਮੀਟਿੰਗ ਹੋਈ ਜਿਹੜੀ ਦੋ ਮੁਲਕਾਂ ਦੇ ਦਰਮਿਆਨ ਮੀਟਿੰਗ ਹੋਈ ਉਹ ਆਏ ਸਾਡੇ ਇੱਥੇ ਮੀਟਿੰਗ ਕਰਨ ਜਦੋਂ ਆਹ ਪਿੱਛੇ ਮੀਟਿੰਗ ਉੱਥੇ ਹੋਣੀ ਸੀ ਸਾਡੇ ਵਾਲੇ ਗਏ ਹੀ ਨਹੀਂ ਉੱਥੇ ਰੀਪ੍ਰਜੈਂਟੇਸ਼ਨ ਹੀ ਨਹੀਂ ਦਿੱਤੀ ਅਤੇ ਫਾਲਟ ਇਹਦੇ ਵਿੱਚ ਕਿੰਦਾ ਹੈਗਾ ਔਰ ਖਾਲਸਾ ਸਾਹਿਬ ਬਿਲਕੁਲ ਸਹੀ ਕਹਿ ਰਿਹਾ ਸਿਆਸਤ ਇਸ ਕਰਕੇ ਹੋ ਰਹੀ ਹੈ ਕਿ ਮਸਲਾ ਜਿਹੜਾ ਹੈਗਾ ਇਹ ਦੋ ਸਰਕਾਰਾਂ ਦਾ ਜੇਕਰ ਸੁਖਬੀਰ ਬਾਦਲ ਹੋਰਾਂ ਨੂੰ ਕੋਈ ਪ੍ਰੋਬਲਮ ਹੈਗੀ ਸੀ ਇਹਨਾਂ ਇਸ਼ੂ 'ਤੇ ਤਾਂ ਜਿਹੜਾ ਐਪਰੋਪਰੀਏਟ ਸਥਾਨ ਬਣਦਾ ਸੀ ਕਿ ਉਹ ਮੋਦੀ ਸਾਹਿਬ ਨੂੰ ਕਹਿੰਦੇ ਅਤੇ ਉਹ ਅੱਗੇ ਜਾ ਕੇ ਗੱਲ ਕਰਦੇ ਉਹ ਸਿਰਫ ਅਤੇ ਸਿਰਫ ਸਿਆਸਤ ਕਰ ਰਹੇ ਇਹਦਾ ਨਾ ਕਰੀਏ ਪਾਕਿਸਤਾਨ ਵਾਲਿਆਂ ਨੇ ਵੀ ਤੁਹਾਨੂੰ ਸੁਣਨਾ ਹੈਗਾ ਜਿਹੜੇ ਵਿਦੇਸ਼ ਵਾਸਦੇ ਹੈਗੇ ਪੰਜਾਬੀ ਉਹਨਾਂ ਨੇ ਵੀ ਸੁਣਨਾ ਹੈਗਾ ਖਾਲਿਦ ਸਾਹਿਬ ਇਹ ਵੀਜ਼ੇ ਦੀ ਡਿਮਾਂਡ ਹੈ ਜਿਹੜੀ ਵੀਜ਼ਾ ਫਰੀ ਵਾਲੀ ਡਿਮਾਂਡ ਇਹ ਵੀਜ਼ਾ ਕਿਹਾ ਕਿਹਨੇ ਸੀਗਾ ਕਿ ਵੀਜ਼ਾ ਹੋਣਾ ਚਾਹੀਦਾ ਅਤੇ ਹੁਣ ਮੰਗ ਕੌਣ ਕਰ ਰਿਹਾ ਕਿ ਵੀਜ਼ਾ ਫਰੀ ਹੋਣਾ ਚਾਹੀਦਾ ਇਹ ਮੰਗ ਦੋਨਾਂ ਮੁਲਕਾਂ 'ਚੋਂ ਕਿਤੇ ਨਾ ਕਿਤੇ ਕੋਈ ਨਾ ਕੋਈ ਚੱਕਦਾ ਹੈਗਾ ਸਵਾਲ ਇਹ ਆ ਕਿਸੇ ਨੂੰ ਇਹ ਸਮਝ ਨਹੀਂ ਆ ਰਿਹਾ ਕਿ ਵੀਜ਼ਾ ਲਾਗੂ ਕਰਨ ਲਈ ਕਿਹਨੇ ਕਿਹਾ ਸੀਗਾ ਅਤੇ ਵੀਜ਼ਾ ਹਟਾਉਣ ਲਈ ਕੌਣ ਕਹਿ ਰਿਹਾ ਹੈਗਾ ਇਹ ਨਹੀਂ ਸਮਝ ਆ ਰਿਹਾ ਇਹਦੇ ਵਿੱਚ ਦੋ ਚੀਜ਼ ਹਨ ਪਹਿਲੀ ਚੀਜ਼ ਤਾਂ ਹੈਗੀ ਹੈ ਵੀ ਸਟਰੈਂਥ ਕਿੰਨੀ ਹੋਣੀ ਚਾਹੀਦੀ ਹੈ ਦੂਸਰਾ ਹੈਗਾ ਵੀਜ਼ਾ ਸਟਰੈਂਥ ਦੇ ਉੱਪਰ ਉਹ ਕਹਿੰਦੇ 700 ਹੋਣੀ ਚਾਹੀਦੀ ਹੈ ਅਸੀਂ ਕਹਿੰਦੇ 5000 ਹੋਣੀ ਚਾਹੀਦੀ ਹੈ ਫੋਰ ਐਗਜ਼ਾਮਪਲ ਜਾਂ ਵੀਜ਼ਾ ਜਿਹੜਾ ਹੈਗਾ ਪਹਿਲਾਂ ਇਹ ਸੀਗਾ ਕਿ ਵੀਜ਼ਾ ਨਹੀਂ ਹੋਏਗਾ ਸਿਰਫ ਇੱਕ ਪਰਮਿਟ ਬਣੇਗਾ ਅਤੇ ਵੀਜ਼ਾ ਅਗਰ ਲੱਗਦਾ ਹੈਗਾ ਉਹਦੀਆਂ ਹੋਰ ਇੰਪਲੀਕੇਸ਼ਨਸ ਹੈ ਮੈਂ ਇਹ ਗੱਲ ਕਹਾਂਗਾ ਕਿ ਜਿਹੜੀ ਇਨੀਸ਼ੀਅਲ ਇਸ ਵੇਲੇ ਅੰਡਰਸਟੈਂਡਿੰਗ ਹੋਈ ਹੈ ਪਹਿਲਾਂ ਉਸ ਅੰਡਰਸਟੈਂਡਿੰਗ ਨੂੰ ਲਾਗੂ ਹੋਲਣ ਦਿਓ ਕੰਮ ਦੇਖੋ ਪ੍ਰੋਬਲਮਸ ਹੋਰ ਵੀ ਬਹੁਤ ਆਉਣਗੀਆਂ
ਉਹ ਪ੍ਰੋਬਲਮਸ ਹੌਲੀ ਹੌਲੀ ਸਾਰਟ ਆਊਟ ਹੋਣਗੀਆਂ। ਤੇ ਅੜਿੱਕੇ ਕੌਣ ਪਾ ਰਿਹਾ ਖਾਲਿਸ ਸਾਹਿਬ, ਫਿਰ ਅੜਿੱਕੇ ਕੌਣ ਪਾ ਰਿਹਾ? ਦੇਖੋ ਮੈਂ ਤਾਂ ਦੱਸਦਾ, ਸਭ ਤੋਂ ਇੰਪੋਰਟੈਂਟ ਚੀਜ਼ ਹੈਗੀ ਹੈ ਵੀ ਇਹ ਚੀਜ਼ ਇੰਪਲੀਮੈਂਟ ਹੋ ਜਾਵੇ। ਇੱਕ ਵਾਰ ਤੁਹਾਡਾ 700 ਬੰਦਾ ਆ ਜਾਂਦਾ, 700 ਹੀ ਜਾਵੇ, ਅਸੀਂ ਬਾਅਦ 'ਚ ਕਹਾਂਗੇ ਨਹੀਂ ਜੀ ਇਹਨੂੰ 1000 ਕਰ ਦਿਓ, ਇਹਨੂੰ 2000 ਕਰ ਦਿਓ। ਉਹ ਇੱਕ ਮਿਊਚੁਅਲੀ ਐਗਰੀ ਹੋ ਸਕਦਾ। ਜਿਹੜੀਆਂ ਪ੍ਰੋਬਲਮਸ ਆਉਣਗੀਆਂ ਜਿਸ ਵੇਲੇ 700 ਬੰਦਾ ਜਾਂਦਾ ਜਾਂ 1000 ਬੰਦਾ ਜਾਂਦਾ, ਜਿਹੜਾ ਇਸ ਵੇਲੇ ਐਗਰੀ ਹੋਇਆ, ਅਗਰ ਉਹ ਅਗਰ ਆਪਾਂ ਹੁਣ ਕਹੀਏ ਵੀ ਹੁਣ ਹੀ ਸਾਰਾ ਕੁਝ ਲੈ ਲਈਏ, ਔਰ ਉਹਦੇ ਪਿੱਛੇ ਅਗਰ ਇਹ ਪ੍ਰੋਜੈਕਟ ਡਿਲੇ ਹੁੰਦਾ, ਉਹ ਡਿਲੇ ਨਹੀਂ ਹੋਣਾ ਚਾਹੀਦਾ। ਮੇਰੀ ਨਾ ਵਿਜੇ ਤੇ ਮੇਰੀ ਗੱਲ ਸੁਣੋ, ਹਾਂਜੀ, ਪਾਕਿਸਤਾਨ ਜਾਣ ਦੇ ਵੀਜ਼ੇ ਦੀ ਫੀਸ ਜਿਹੜੀ ਨਾਰਮਲ ਰੂਟੀਨ 'ਚ ਲੱਗਣੀ ਹੈ ਉਹ 150 ਰੁਪਿਆ, ਜਿਹੜੀ ਵੀਜ਼ਾ ਔਨ ਅਰਾਈਵਲ 65 ਐਂਡ ਅਬਵ ਜਾਂਦੇ ਉਹ $2 ਹੈ, 140 ਰੁਪਿਆ। ਇੱਥੇ ਕੋਈ 10,000 ਰੁਪਏ ਵੀਜ਼ਾ ਫੀਸ ਨਹੀਂ ਲੱਗਣੀ। ਮੈਂ ਦੱਸ ਦਿੰਦਾ, ਇੱਕ ਮਿੰਟ ਮੈਨੂੰ ਗੱਲ ਤਾਂ ਕਰ ਲੈਂਦੇ ਹੋ, ਜਿਹੜੀ 2 ਫੀਸਾਂ ਮੈਂ ਤੁਹਾਨੂੰ ਦੱਸੀਆਂ। ਸਵਾਲ ਇਹ ਹੈਗਾ, ਅਸੀਂ ਦੂਸਰੇ ਕੰਟਰੀ 'ਚ ਐਂਟਰ ਕਰ ਰਹੇ ਹਾਂ, ਉਸ ਕੰਟਰੀ ਵਿੱਚ ਐਂਟਰ ਕਰਨ ਲਈ ਦੁਨੀਆ ਵਿੱਚ ਇੱਕੋ ਹੀ ਡਾਕੂਮੈਂਟ ਹੈ ਜਿਹਨੂੰ ਪਾਸਪੋਰਟ ਕਹਿੰਦੇ ਨੇ। ਉਹ ਪਾਸਪੋਰਟ ਅਗਰ ਉਹ ਮੰਗਦੇ ਹਨ ਤਾਂ ਇਹਦੇ 'ਚ ਉਹ ਕੋਈ ਗਲਤ ਗੱਲ ਨਹੀਂ ਕਰਦੇ। ਨੰਬਰ 2, ਉਹਦੇ ਬਾਅਦ ਉਹ ਪਰਮਿਟ ਦਿੰਦੇ ਜਾਂ ਉਹਦੀ ਕੋਈ ਨਾਮੀਨਲ ਫੀਸ ਰੱਖਦੇ ਨੇ, 50 ਰੁਪਏ, 20 ਰੁਪਏ, 70 ਰੁਪਏ। ਦੂਜੇ ਮੁਲਕ ਅਸੀਂ ਜਾ ਰਹੇ ਹਾਂ, ਕੋਈ 70 ਰੁਪਏ ਜ਼ਿਆਦਾ ਫੀਸ ਨਹੀਂ, ਉਹ ਸਾਡੇ 'ਤੇ ਇਸ ਤਰ੍ਹਾਂ ਮਿਹਰਬਾਨ ਨਹੀਂ ਹੋ ਸਕਦੇ। ਕੋਈ ਵੀ ਮੁਲਕ ਜਿਹੜਾ ਉਹ ਐਂਟਰੀ ਫੀਸ ਲੈਂਦਾ ਹੀ ਹੈ, ਸਾਰੇ ਮੁਲਕਾਂ 'ਚ ਹੈਗੀ ਹੈ। ਨਹੀਂ, ਇਹ ਇਕਨੋਮਿਕ ਕੋਰੀਡੋਰ ਨਹੀਂ, 50 ਰੁਪਏ ਵਿੱਚ ਤਾਂ ਕੁਛ ਵੀ ਨਹੀਂ ਹੁੰਦਾ ਨਾ। 50 ਰੁਪਏ ਜੇ ਉਹਦਾ 150 ਰੁਪਿਆ ਜੇ ਉਹਦਾ 150 ਰੁਪਿਆ ਉਹਦਾ $2 $150 ਰੁਪਏ ਦਿੰਦੇ ਨਾ ਪਾਕਿਸਤਾਨ, $2 ਚ ਦਿੰਦੇ ਆ ਵੀਜ਼ਾ ਔਨ ਅਰਾਈਵਲ। ਕਿਸੇ ਦੁਨੀਆ ਦੇ ਮੁਲਕ ਇੰਨੇ ਪੈਸਾ ਤੇ ਐਗਰੀ ਕਰਦਾ ਵਾ ਪਾਕਿਸਤਾਨ? ਹਲੇ ਤੇ ਕੋਈ ਫੈਸਲਾ ਨਹੀਂ ਹੋਇਆ। ਮੈਂ ਤੇ ਤੁਹਾਨੂੰ ਇਹ ਦੱਸਿਆ ਵੀ ਉਹ ਕਿੰਨਾ ਕੁ ਵੱਡਾ ਅਮਾਊਂਟ ਹੋ ਸਕਦਾ। ਮੈਂ ਉਹਨੂੰ ਤੁਹਾਡੇ ਚਾਣਨਾ ਇਹ ਪਾਇਆ ਤੁਹਾਨੂੰ ਕਿ ਉਹਦਾ ਕੋਈ ਅਮਾਊਂਟ ਬਹੁਤ ਵੱਡਾ ਨਹੀਂ ਹੋ ਸਕਦਾ, ਕਿਉਂਕਿ ਪਹਿਲੇ ਵੀਜ਼ੇ ਦੇ ਰੇਟ ਵੱਡੇ ਆ। ਵੀਜ਼ਾ ਤੁਹਾਡੇ ਉਹ ਜਿਹੜੀ ਗੱਲ ਨਹੀਂ ਹੈਗੀ, ਇੱਕ ਸੈਕਿੰਡ, ਫਾਰਮੈਲਿਟੀਜ਼ ਨੇ ਉਹ ਵੀਜ਼ਾ ਲੈਣ ਵਾਸਤੇ। ਦੋ ਗੱਲਾਂ ਹੈ, ਤੁਸੀਂ ਦੂਜੇ ਮੁਲਕ 'ਚ ਬਿਨਾਂ ਫਾਰਮੈਲਿਟੀ ਦੇ ਗੇਟ ਖੋਲਦੇ, ਕੌਣ ਖੋਲਦਾ? ਮਨੋਹਰ ਸਿੰਘ ਜੀ, ਤੁਹਾਨੂੰ ਸ਼ਾਇਦ ਨਹੀਂ ਪਤਾ, ਕੋਈ ਮੁਲਕ ਗੇਟ ਨਹੀਂ ਖੋਲਦਾ, ਤੁਹਾਨੂੰ ਸ਼ਾਇਦ ਪੂਰਾ ਨਹੀਂ ਪਤਾ। ਮੇਰੀ ਬੇਨਤੀ ਸੁਣ ਲਓ, ਜੇ 150 ਰੁਪਈਆ ਹੋਵੇ ਤਾਂ 500 ਰੁਪਈਆ ਵੀ ਜਮ੍ਹਾਂ ਕਰਾ ਕੇ ਜਾ ਵੜੂਗਾ ਕੋਈ, ਪਰ ਕਰ ਕੀ ਰਹੇ ਆ ਉਹ? ਉਹ $25 ਇੱਕ ਫੀਸ ਰੱਖ ਰਹੇ ਤੇ $65 ਇੱਕ ਰੱਖ ਰਹੇ। ਨਹੀਂ, ਇਹ ਕੋਈ ਕਿੱਥੇ ਅਖਬਾਰਾਂ 'ਚ ਨਹੀਂ ਆਇਆ, ਮੈਂ ਮੰਨ ਹੀ ਨਹੀਂ ਸਕਦਾ। ਤੁਸੀਂ ਨਾ ਮੰਨੋ, ਤੁਸੀਂ ਤਾਂ ਮੰਨਣੀ ਨਹੀਂ ਜਿਹੜੀ ਗੱਲ ਅਸੀਂ ਕਹਿ ਦਿੱਤੀ ਹੈ। ਯੂ ਆਰ ਟੋਟਲੀ ਰੋਂਗ, ਯੂ ਆਰ ਮਿਸਗਾਈਡਿੰਗ, ਮੇਰੀ ਬੇਨਤੀ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ $25 ਤੇ $65 ਕਹਿ ਰਹੇ ਹੋ ਨਾ ਤੁਸੀਂ, ਜਿਹੜੀ ਪਾਸਪੋਰਟ ਦੀ ਗੱਲ ਆ ਗਈ, ਮੰਨ ਲਓ ਸਾਡਾ 85 ਸਾਲ ਦਾ ਬਜ਼ੁਰਗ ਹੈ, ਨਾ ਉਹਦੀ ਡੇਟ ਆਫ ਬਰਥ ਸਹੀ, ਨਾ ਕੋਈ ਅੱਜ ਕਿੱਥੋਂ ਪਾਸਪੋਰਟ ਬਣਾ ਲੂਗਾ ਜੀ? ਜਿਹੜੀਆਂ ਗੱਲਾਂ ਪਹਿਲਾਂ ਸ਼ੁਰੂ 'ਚ ਚੱਲੀਆਂ ਸੀ ਵੀ ਖੁੱਲੇ ਦਰਸ਼ਨ ਦਦਾਰੇ ਹੋਣਗੇ, ਵੀ ਪਰਮਿਟ ਬਣ ਗਿਆ ਤੇ ਸ਼ਾਮ ਨੂੰ ਵਾਪਸੀ ਹੋ ਜਾਊਗੀ, ਅਸੀਂ ਚਾਹੁੰਦੇ ਹਾਂ ਕਿ ਸ਼ਾਮ ਨੂੰ ਵਾਪਸੀ ਹੋ ਜਾਏ, ਕੀ ਦਿੱਕਤ ਹੈ? ਦਰਸ਼ਨ ਕਰਨ ਤੇ ਸ਼ਾਮ ਨੂੰ ਵਾਪਸੀ ਹੋ ਜਾਏ। ਅੱਜ ਇਹ ਗੱਲਾਂ ਕਿਉਂ ਆ ਰਹੀਆਂ ਸੀ? ਅਸੀਂ ਤਾਂ ਬੇਨਤੀ ਕੀਤੀ ਹੈ, ਅਸੀਂ ਸਿਰਫ ਤੇ ਸਿਰਫ ਬੇਨਤੀ ਕੀਤੀ ਹੈ, ਤੇ ਨਾਲ ਇਹ ਕਿਹਾ ਵੀ ਜਿੰਨੀ ਤੇਜ਼ੀ ਨਾਲ ਕੰਮ ਦਿਖਾਇਆ ਜਾ ਰਿਹਾ ਸੀ ਉਹਨਾਂ ਹੋਇਆ ਨਹੀਂ, ਇਹਨੂੰ ਤੇਜ਼ੀ ਲਿਆਓ ਹੋਰ। ਕਿ 15-15 ਦਾ ਗਰੁੱਪ ਜਾਏਗਾ ਸਿਰਫ, ਉਹ ਵਾਪਸ ਆਏਗਾ ਫਿਰ ਦੁਬਾਰਾ 15 ਦਾ ਜਾਏਗਾ। ਚਲੋ ਠੀਕ ਹੈ, ਠੀਕ ਹੈ, ਇੱਕ ਛੋਟਾ ਹੋਰ ਵੱਖੋ ਲਵਾਂਗੇ, ਵੱਖੇ ਤੋਂ ਬਾਅਦ ਵਾਪਸ ਆਵਾਂਗੇ। ਕਰਤਾਰਪੁਰ ਲਾਂਘੇ ਨੂੰ ਸਿਆਸੀ ਬੱਦਲ ਵਾਰ ਵਾਰ ਘੇਰਾ ਕਿਉਂ ਪਾਉਂਦੇ ਆ? ਬ੍ਰੇਕ ਤੋਂ ਵਾਪਸ ਆ ਕੇ ਸਵਾਲ ਹੋਵੇਗਾ। ਚਲੋ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਇਸ ਡਿਬੇਟ ਦੇ ਵਿੱਚ, ਕਰਤਾਰਪੁਰ ਲਾਂਘੇ ਅਤੇ ਸੁਖਬੀਰ ਸਿੰਘ ਬਾਦਲ ਦੇ ਬਿਆਨਾਂ ਨੇ ਕਿਹੜੀ ਸਿਆਸਤ ਨੂੰ ਹਵਾ ਦਿੱਤੀ? ਚੰਦ ਸਿੰਘ ਬਰਾੜੇ, ਇੱਕ ਛੋਟਾ ਜਿਹਾ ਜਵਾਬ ਦੇ ਦਿਓ। PM ਨੂੰ ਸੱਦਾ ਦੇਣ ਜਾਂਦੇ ਹੋ ਤੁਸੀਂ, ਇਸ ਤੋਂ ਬਾਅਦ ਪੰਜਾਬ ਦੇ ਕੈਬਨਿਟ ਮੰਤਰੀ ਚੰਦ ਸਿੰਘ ਚੰਨੀ ਦੀ ਪ੍ਰੈਸ ਰਿਲੀਜ਼ ਆ ਜਾਂਦੀ ਹੈ ਕਿ ਸਿਆਸੀ ਰੰਗਾ ਦੇ ਰਹੇ ਹੋ ਤੁਸੀਂ, ਉਹ ਪਹਿਲਾਂ ਹੀ ਸੱਦਾ ਕਬੂਲ ਕਰ ਚੁੱਕੇ, ਇਸ ਦਾ ਮਤਲਬ ਹੈ ਕਿ? ਦੇਖੋ, ਇੱਕ ਬੇਨਤੀ ਹੈ, ਜੇ ਪਹਿਲੀ ਗੱਲ ਤਾਂ ਕੋਈ ਜੇ ਕੰਸੈਂਟ CM ਸਾਹਿਬ ਨੇ ਦਿੱਤੀ ਸੀ, ਚਾਹੀਦਾ ਸੀ ਮੁੱਖ ਮੰਤਰੀ ਸਾਹਿਬ ਅਤੇ ਜਾਂ ਜਦੋਂ ਤਿੰਨੋਂ ਮੰਤਰੀ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਕੋਲ ਗਏ ਆ ਤਾਂ ਉਦੋਂ ਡਿਸਕਲੋਜ਼ ਕਰਨੀ ਚਾਹੀਦੀ ਸੀ, ਪਹਿਲੀ ਗੱਲ ਤਾਂ। ਇੱਕ, ਚਲੋ ਜੇ ਉਹਨਾਂ ਨੇ ਉਹਨਾਂ ਦੇ ਰਾਹੀਂ ਹਾਂ ਵੀ ਆਖੀ ਸੀ, ਚਲੋ ਧੰਨ ਭਾਗ ਭਾਈ, ਜੇ ਮੁੱਖ ਮੰਤਰੀ ਸਾਹਿਬ ਨੇ ਵੀ ਟਾਈਮ ਲਿਆ, ਸਾਡਾ ਸਾਰਿਆਂ ਦਾ ਹੀ ਸਾਂਝਾ ਕੌਜ਼ ਹੈ। ਇੱਕ ਤਾਂ ਜਿਹੜੀ ਹੋਸਟ ਹੈਗੀ ਆ ਉਹ SGPC ਹੈ, ਅਤੇ SGPC ਦਾ ਫਾਰਮਲ ਸੱਦਾ ਦੇਣ ਜਾਣਾ ਤਾਂ ਬਣਦਾ ਹੀ ਸੀ ਨਾ, ਅਤੇ ਜੇ ਪ੍ਰਧਾਨ ਮੰਤਰੀ ਸਾਹਿਬ ਨੂੰ ਦੇ ਆਏ ਆ ਤਾਂ ਉਹਦੇ 'ਚ ਇਹਨਾਂ ਨੂੰ ਸਿਆਸਤ ਕੀ ਲੱਗਦੀ ਹੈ? ਇਸ ਕਰਕੇ ਜੇ ਤੁਹਾਨੂੰ ਹਾਂ ਆਖੀ ਸੀ, ਤੁਹਾਡਾ ਵੀ ਧੰਨਵਾਦ, ਅਤੇ ਜੇ ਮੰਨ ਲਓ ਪ੍ਰਧਾਨ ਸਾਹਿਬ ਨੇ SGPC ਦੇ ਨੇ ਅਤੇ ਸਾਰੇ ਤਿੰਨੋਂ ਕਮੇਟੀਆਂ ਦੇ ਪ੍ਰਧਾਨ ਸਾਹਿਬ ਗਏ ਆ, ਸਾਡੇ ਵੀ ਪ੍ਰਧਾਨ ਸਾਹਿਬ ਗਏ ਆ, ਜੇ ਉਹਨਾਂ ਨੇ ਕਹਿਤਾ ਵੀ ਠੀਕ ਆ ਮੈਂ ਆਵਾਂਗਾ ਵੀ, ਅਤੇ ਹੋਰ ਵੀ ਲਿਸਟ ਬਣਾ ਕੇ ਦਿਓ ਕੀ ਕੀ ਕਰਨਾ। 5 ਮੁਲਕਾਂ ਦੇ ਵਿੱਚ ਵੱਡੇ ਕੀਰਤਨ ਕਰਾਉਣ ਦਾ,
पांच मुल्कां दे विचों दी नगर कीर्तन कढ़न दा इह सारे दीआं सारीआं उन्हां नूं जदों गल्लां दस्सियां उन्हां ने कहा लिखती रूप च भेजो ते तुरंत उन्होंने बंदे डिप्यूट करते भी तुरंत मंजूरियां दवावांगे इह गल्लां वी नाल सीगीआं इस करके चन्नी साहब नूं मैं बेनती करां इह छोटी गल च ना पो इह साडा सारिआं दा सांझा इक गुरपुरब मनाउण दा हैगा ते सारे रल मिल के मनाईए। मोहम्मद खालिद साहब, सवाल यह हैगा कि गुरु नानक साहब ने सांझी वाल दा सुनेहा दित्ता सीगा, एक मंच ते सारयां नूं इकट्ठे होंदा सुनेहा दित्ता सी, उस फलसफे नूं सियासत किन्ना समझदी पई हैगी है जां उस फलसफे नूं अज दी दौर विच सियासत समझणा नहीं चाहुंदी? बिल्कुल सही है, असल गल हैगी है कि जिहड़ा ओ पैगाम सीगा, तुहानूं पता है कि गुरु नानक देव जी बारे दोनों कम्युनिटीज़ दे विच किन्नी ज़्यादा श्रद्धा हैगी है, लेकिन उन्होंने यही नहीं पता सीगा भी एक दिन ऐसा भी आएगा भी हर छोटी जी गल ते राजनीति होएगी और राजनीति भी बड़ी सौड़ी होएगी, ये उन्होंने उस वेले 500 साल पहला नहीं पता सीगा। लेकिन अज जब आप देखते हैं कि एक कॉमन कॉज है, जिमें बराड़ साहब ने कहा है कि अगर एस जी पी सी दे सद्दे नूं पी एम ने यस करती तो या सी एम दे सद्दे नूं भी यस करती, दोनों के सद्दे नूं यस करती, उहदे च प्रॉब्लम की है? यानी हर चीज़ दे अगर तुसीं राजनीति करना चाहुंदे हो भी नहीं जी नहीं पहला साने कीता सीगा, तुसीं कहो हाँ भी सानू भी कहा सीगा तुहानू भी कहता, गल खत्म हो जाती है। लेकिन जे तुसीं कहो कि एक कॉमन कॉज है, एक अच्छी कॉज, मैं तुहानूं दसदा भी ये जिहड़ी डिवेलपमेंट है ना लांघे वाली ते नगर कीर्तन दोनों कंट्रीज़ दे विच जाण वाली, मैं तुहानूं दसदा इहदियां बहुत ही पॉजिटिव रेपरकशनस होणगीआं, बड़ी पॉजिटिव नतीजे निकलेंगे दोनों कंट्रीज दे विच भी, इंडिया पाकिस्तान दे विच शांति दा सुनेहा, अगर शांति दा सुनेहा जाऊंगा। मैं इहनूं इस तरीके दे नाल, और ये बड़ी जिहड़ी डीप सोच है जिहड़ी जिहड़ी इह सोच हैगी है ना, जिस तरीके दे नाल सारा कुछ हो रहा मंदिरां दा खोलना या गुरुद्वारां नूं खोलना या कोरीडोर या कीर्तन या ये सारियां चीज़ां जिहड़ियां हैगियां इहदे पिछे एक डीप फिलोसफी है। अगर जरूरत भी है, पाकिस्तान प्रमोट करना चाहता है टूरिज्म, रिलीजियस टूरिज्म प्रमोट करना चाहता है, लोग आएंगे उत्थे चार पैसे खर्चेंगे उन्होंने इकोनॉमिकली फायदा होगा, उस प्रॉब्लम है होना चाहिए, यानी बल्कि इस तो भी ज्यादा होना चाहिए। मैं तुम्हें दसदा भी पंजाब जिहड़ा है पंजाब तो इन्नी बुरी तरह ये चीज़ जिहड़ा है केरला का इंडियन नहीं महसूस कर सकता, तमिलनाडु का इंडियन नहीं महसूस कर सकता, जो पंजाबी इंडियन महसूस कर सकता है। जिहड़ी फिलोसफी तुसीं गल करो, मैं उस फिलोसफी के थोड़ा जिहा अगले हिस्से जाना चाहुंदा, असीं क्यों नहीं गल करदे पे कि जिहड़े साडे इत्थे बॉर्डर हैगे सरहदां हैगे लंघ हैगे वो खुलणगे साडा व्यापार भी वधूगा, पंजाब इधरला पंजाब भी खुशहाल होगा उधरला पंजाब भी खुशहाल होगा, असीं उसका जिक्र नहीं करते। मैं तुम्हें दसदा बल्कि बालाकोट के बाद, बालाकोट के बाद जिस तरीके ज़्यादा फीस लगाई गई है पाकिस्तानी गुड्स के उपर या ये जिहड़ा कॉर ये जिहड़ा हैगा वाघा बॉर्डर वाला जिहड़ा ट्रेड है वो सारा अफेक्ट होया बंद होया, इस तरीके दे नाल जम्मू कश्मीर दे विच बंद होया, उहदा इंपैक्ट जिहड़ा हैगा सब तो ज़्यादा अमृतसर के व्यापारी ते है या जलंधर के व्यापारी ते है, इन्हां दा बहुत परेशान नहीं, हज़ारां हज़ारां जिहड़े लोग हैं जिहड़े उत्थे कुली का काम करते हैं वो किन्ने अनएम्पलॉयड होए हैं, वो सारा इंपैक्ट जिहड़ा हैगा इकोनॉमी के उपर है। चंच मनोहर सिंह जी, जिहड़ा सरहद राही व्यापार वधना हैगा दोनों मुल्कां विच शांति दा सुनेहा जाना हैगा, असीं उस ते तां जांदे ही नहीं पए, असीं पिछे खड़े। गल इवें है कि भी इस कोरीडोर दे इशू ते इन्नी खलबली मची है पोलीटिकल लीडरां च, मैनूं ते मोदी साहब दी गल सब तो वधिया लगदी है कि उन्होंने इहदा नींह पत्थर रखवाता वाइस प्रैजीडेंट तों, उह इस लई सब कुछ कर रहे तैयार हैं, उह इहदे प्रति कोई गलत बयानबाजी उन्हां दा होम मिनिस्टर जां उन्हां दा फॉरन मिनिस्टर नहीं दे रहा, ये उन्हां दी उच्ची सोच ते समझ ते सुहिरद सोच दा हैगा। ये ते साडे जिहड़े छोटे छोटे इत्थों दे पॉलिटिशियन हन जिन्हां नूं के पूरी एजुकेशन नहीं कि फॉरन दे मुल्कां नाल जिहड़े संबंध होंदे ओह किद्दां दे होंदे ते बॉर्डर जदों क्रॉस करीदा उहदियां की इंप्लीकेशन हन, असीं दूसरे दे मुल्क 'च जाणा है, मेरे घर को आए मेरी मर्जी है किसी नूं वड़न दिआं, तुहाडे कोल कोई आए मेरे घर आएगा मेरिया शर्तां होणगियां, वो एक पाकिस्तान एक मुल्क है सावरन मुल्क है, वो अपनियां ही कंडीशन रखेगा, वो उन्हां नूं रखण दा अधिकार है। 500 उन्होंने कहा उन्हां तो जे हले 500 नहीं संभल सकते, 700 हो जाएंगे, 1000 हो जाएंगे, 10000 हो जाएंगे, इट इज़ ए प्रोसैस। नहीं चाचा समझो, जे सारे गल कह रहे कि पाकिस्तान की जरूरत हैगी तो पाकिस्तान तो आने वाले समय में वधाऊगा ना श्रद्धालुओं की गिनती, क्यों नहीं बनाएगा, बनाएगा कि वो तो बढ़ा ही रहे, जे अगर उन्होंने सियालकोट का गुरुद्वारा किसी ने नहीं ना मंगया, उन्होंने अपने आप ही रेनोवेट करके
ਦੇ ਹੈਵ ਥਰੋਨ ਓਪਨ ਟੂ ਆਰ ਮਿਸਟਰ ਬਰਾੜਾ ਨੀਲਗਰ ਸਾਹਿਬ ਲਾਸਟ ਮਿੰਟ ਤੁਹਾਡੇ ਜੀ ਤੁਹਾਨੂੰ ਕਿਉਂ ਅਕਾਲੀ ਦਲ ਦੇ ਹਰ ਇਸ ਮੁੱਦੇ ਤੇ ਤੁਹਾਨੂੰ ਪੰਥਕ ਸਿਆਸਤ ਯਾਦ ਆ ਜਾਂਦੀ ਹੈ ਤੁਸੀਂ ਕਿਸੇ ਇਸ਼ੂ ਤੇ ਨਾਲ ਖੜੋ ਨਾ ਮੁੱਖ ਵਿਰੋਧੀ ਧਿਰ ਤੁਸੀਂ ਆਪਸ ਵਿੱਚ ਹੀ ਲੜੀ ਜਾਂਦੇ ਹੋ ਦੇਖੋ ਜਿੱਥੋਂ ਤੱਕ ਇਸ ਮੁੱਦੇ ਦਾ ਸੰਬੰਧ ਹੈ ਅਸੀਂ ਤਾਂ ਸ਼ੁਰੂ ਤੋਂ ਹੀ ਭਾਵੇਂ ਉਹ ਹਿੰਦੁਸਤਾਨ ਦੀ ਸਰਕਾਰ ਹੋਵੇ ਜਾਂ ਪਾਕਿਸਤਾਨ ਦੀ ਸਰਕਾਰ ਹੋਵੇ ਕੋਈ ਵੀ ਇੰਡੀਵਿਜੂਅਲ ਹੈ ਜਿਹੜਾ ਕਰਤਾਰਪੁਰ ਕੋਰੀਡੋਰ ਨੂੰ ਬਣਾਉਣ ਦੇ ਵਿੱਚ ਹਮਾਇਤੀ ਹੈਗਾ ਸੀ ਉਹਦੇ ਹਮਾਇਤੀ ਹੈਗੇ ਹਾਂ ਪਰ ਅਸੀਂ ਨਾਲ ਇੱਕ ਖਦਸਾ ਵੀ ਜ਼ਾਹਰ ਕੀਤਾ ਸੀ ਤੁਹਾਡੇ ਜਦੋਂ ਪਹਿਲੀ ਵਾਰੀ ਤੁਸੀਂ ਇੱਥੇ ਡਿਸਕਸ਼ਨ ਰੱਖੀ ਸੀ ਕਿ ਇਸ ਤਰ੍ਹਾਂ ਦੀ ਜਿਹੜੀ ਬਿਆਨਬਾਜ਼ੀ ਇਸ ਤਰ੍ਹਾਂ ਦੀ ਜਿਹੜੇ ਅੱਜ ਜਿਸ ਤਰੀਕੇ ਨਾਲ ਸੁਖਬੀਰ ਬਾਦਲ ਨੇ ਬਿਆਨਬਾਜ਼ੀ ਕੀਤੀ ਆ ਇਹ ਕਿਤੇ ਨਾ ਕਿਤੇ ਜਾਣ ਕੇ ਕਿਉਂਕਿ ਗੁਆਂਢੀ ਮੁਲਕ ਹੈ ਉਹ ਕੋਈ ਫੈਸਲਾ ਲੈ ਸਕਦੇ ਕਿਤੇ ਨਾ ਕਿਤੇ ਅੜਿੱਕਾ ਨਾ ਬਣ ਜਾਵੇ ਸਾਨੂੰ ਖਦਸ਼ਾ ਇਸ ਚੀਜ਼ ਦਾ ਹੈ ਹਰਜੀਤ ਭੱਲਰ ਸਾਹਿਬ ਬੀਜੇਪੀ ਇਸ ਮਾਮਲੇ ਦੇ ਵਿੱਚ ਜਿਵੇਂ ਚੰਚਲ ਮਨੋਹਰ ਸਿੰਘ ਨੇ ਕਿਹਾ ਕੇਂਦਰ ਸਰਕਾਰ ਹੈ ਨਾ ਗ੍ਰਹਿ ਮੰਤਰੀ ਹੈ ਬੜਾ ਫੂਕ ਫੂਕ ਕੇ ਕਦਮ ਰੱਖ ਰਹੀ ਹੈ ਅਤੇ ਇਹ ਕਹਿ ਰਹੇ ਬੜੀ ਸਿਆਣਪ ਹੈਗੀ ਆ ਦੇਖੋ ਸਿਆਣਪ ਇਸ ਕਰਕੇ ਹੈ ਕਿ ਇੱਕ ਉਹ ਗਲਤ ਫਹਿਮੀ ਇਹ ਵੀ ਨਹੀਂ ਦੇਣਾ ਚਾਹੁੰਦੇ ਵੀ ਕੋਰੀਡੋਰ ਖੁੱਲ੍ਹਣ ਦੇ ਨਾਲ ਕਿਤੇ ਮੈਸੇਜ ਆਏ ਕਿ ਸ਼ਾਇਦ ਹੁਣ ਪਾਕਿਸਤਾਨ ਸਾਰਾ ਸਮਝੌਤਾ ਹੋ ਗਿਆ ਬਾਕੀ ਚੀਜ਼ਾਂ ਸਾਰੀਆਂ ਖੁੱਲ੍ਹ ਗਈਆਂ ਕਿਉਂਕਿ ਜਿਹੜਾ ਟੈਰਰਿਜ਼ਮ ਵਾਲੀ ਜਿਹੜੀ ਸਭ ਤੋਂ ਵੱਡੀ ਗੱਲ ਹੈ ਉਹ ਵੀ ਇੱਕ ਜਿਹੜਾ ਹੈ ਉਹਨੂੰ ਕਿਤੇ ਨਾ ਕਿਤੇ ਰੋਕਿਆ ਗਿਆ ਮੈਂ ਇੱਕ ਚੰਚਲ ਸਿੰਘ ਉਹਨਾਂ ਦੀ ਗੱਲ ਸਹਿਮਤ ਨਹੀਂ ਹੈਗਾ ਕਿ ਉੱਥੇ ਜੀ ਇੱਕ ਗੁਰਦੁਆਰੇ ਨੂੰ ਅਗਰ ਓਪਨ ਕਰਤਾ ਤਾਂ ਬਹੁਤ ਵੱਡਾ ਦਰਿਆ ਦਿਲੀ ਦਿਖਾ ਤੀ ਅੱਜ ਕਿੰਨੇ ਸਿੱਖ ਜਿਹੜੇ ਨੇ ਗਾਜ਼ੀਆਬਾਦ ਲਾ ਕੇ ਔਰ ਦਿੱਲੀ ਦੇ ਲਾਗੇ ਛਾਗੇ ਜਿਹੜੇ ਨੇ ਉੱਥੋਂ ਦੀ ਆ ਕੇ ਵਸੇ ਹੋਏ ਨੇ ਉਹਨਾਂ ਦੀ ਹਾਲਾਤ ਕੀ ਨੇ ਤੁਸੀਂ ਉਹਨਾਂ ਬਾਰੇ ਵੀ ਗੱਲ ਕਰਕੇ ਦੇਖੋ ਤੁਸੀਂ ਇਕੱਲੇ ਗੁਰਦੁਆਰੇ ਖੋਲਣ ਦੀ ਗੱਲ ਨਾ ਕਰੋ ਤੁਸੀਂ ਉੱਥੇ ਜਿਹੜੇ ਸਿੱਖ ਵਸ ਰਹੇ ਨੇ ਉਹਨਾਂ ਦੇ ਹਾਲਾਤ ਵੀ ਦੇਖੋ ਤੁਸੀਂ ਕਿ ਉਹ ਕਿਸ ਤਰੀਕੇ ਨਾਲ ਰਹਿ ਰਹੇ ਨੇ ਉਹਨਾਂ ਦੀ ਕੁੜੀਆਂ ਨੂੰ ਜ਼ਬਰਦਸਤੀ ਜਿਹੜਾ ਕਨਵਰਸ਼ਨ ਕੀਤੀ ਜਾ ਰਹੀ ਹੈ ਨਾ ਜ਼ਬਰਦਸਤੀ ਧੱਕੇ ਨਾਲ ਵਿਆਹ ਕੀਤੇ ਜਾ ਰਹੇ ਆ ਰੇਪ ਕੇਸ ਹੋ ਰਹੇ ਆ ਕਦੀ ਉਹਨਾਂ ਦੀ ਆਵਾਜ਼ ਚੱਕੀ ਵੀ ਦੇਖੋ ਨਾ ਤੁਸੀਂ ਇਕੱਲੇ ਗੁਰਦੁਆਰੇ ਖੋਲਣਾ ਨਹੀਂ ਕੰਮ ਚੱਲਣਾ ਠੀਕ ਹਾਂਜੀ ਮੈਂ ਨਾ ਜਿਹੜੀ ਇਹਨਾਂ ਨੇ ਗੱਲ ਕੀਤੀ ਹੈ ਇਹਦੇ ਵਿੱਚ ਮੈਂ ਐਡ ਕਰਨਾ ਚਾਹੁੰਦਾ ਸਿਰਫ ਸਿੱਖ ਨਹੀਂ ਹਨ ਸਿੱਖ ਤਾਂ ਅਫਗਾਨਿਸਤਾਨ ਤੋਂ ਵੀ ਆ ਕੇ ਦਿੱਲੀ 'ਚ ਰਹਿ ਰਹੇ ਹਨ ਹਿੰਦੂ ਜਿਹੜੇ ਰਹਿ ਰਹੇ ਹਨ ਜਿਹੜੇ ਇੱਥੇ ਆ ਕੇ ਆ ਮਜਨੂ ਕਾ ਟੀਲਾ ਜਾਂ ਪਟੇਲ ਨਗਰ ਹੋਰ ਜਗ੍ਹਾ ਉਹਨਾਂ ਦੀ ਇੰਨੀ ਦੁਰਦਸ਼ਾ ਹੈ ਉਹਨਾਂ ਕੋਲ ਨਾ ਬਿਜਲੀ ਹੈ ਨਾ ਪਾਣੀ ਹੈ ਨਾ ਉਹਨਾਂ ਦਾ ਰੋਜ਼ਗਾਰ ਹੈ ਉਹ ਬਹੁਤ ਹੀ ਪਥੈਟਿਕ ਸਿਚੁਏਸ਼ਨ ਦੇ ਵੇਰੇ ਬਿਲਕੁਲ ਉਹਨਾਂ ਦਾ ਆਪਾਂ ਕੇਅਰ ਨਹੀਂ ਕਰ ਰਹੇ ਜਿਹੜੇ ਕਿ ਕੈਪੀਟਲ ਦੇ ਵਿੱਚ ਬੈਠੇ ਹੈ ਪੁੱਲਰ ਸਾਹਿਬ ਇਸ ਸਵਾਲ ਦਾ ਜਵਾਬ ਤੁਸੀਂ ਕੀ ਦਿਓਗੇ ਮੈਂ ਆ ਰਿਹਾ ਚੰਨੀ ਬਰਾੜ ਦੇਖੋ ਮੈਂ ਤਾਂ ਉਹੀ ਗੱਲ ਕਹੀ ਹੈ ਕਿ ਜਿਹੜਾ ਉਹਨਾਂ ਕਦੇ ਮਿਲ ਕੇ ਆਏ ਹੋ ਪੁੱਲਰ ਸਾਹਿਬ ਕਦੇ ਮਿਲ ਕੇ ਆਏ ਹੋ ਉਹਨਾਂ ਦੇ ਹਾਲਾਤ ਜਾ ਕੇ ਦੇਖੇ ਆ ਦੇਖੇ ਹਾਲਾਤ ਜੀ ਮਜਨੂ ਟੀਲਾ ਮੈਂ ਵੀ ਜਾ ਕੇ ਆਇਆ ਉੱਥੇ ਉੱਥੇ ਤ੍ਰਿਪਤੀ ਵੀ ਰਹਿੰਦੇ ਹੈ ਨਾਲ ਇਹਨਾਂ ਦੀ ਵੀ ਕਲੋਨੀ ਹੈਗੀ ਹੈ ਲੇਕਿਨ ਜੋ ਉਹਨਾਂ ਦੇ ਹਾਲਾਤ ਪਾਕਿਸਤਾਨ 'ਚ ਕੀਤੇ ਗਏ ਉਹਨਾਂ ਪਾਕਿਸਤਾਨ ਛੱਡਣ ਦੀ ਲੋੜ ਕਿਉਂ ਪਈ ਉਹ ਇੱਕ ਡਿਫਰੈਂਟ ਇਸ਼ੂ ਫਿਰ ਨਹੀਂ ਅਸੀਂ ਕੋ ਸਾਹਿਬ ਅਸੀਂ ਕਿੰਨਾ ਸਾਹਿਬ ਲਿਆ ਨਹੀਂ ਪਾਕਿਸਤਾਨ ਦੇ ਸੋਲੇ ਗਾਈ ਜੋ ਇੱਥੇ ਬੈਠ ਕੇ ਆਪਾਂ ਕਿਉਂ ਨਹੀਂ ਆਪਾਂ ਕਿਉਂ ਨਹੀਂ ਓਪਨ ਕਰਤਾ ਉੱਥੇ ਹੀ ਸੋਲੇ ਗਾਈ ਜਾਂਦੇ ਪਾਕਿਸਤਾਨ ਦੇ ਉਹਨਾਂ ਗੁਰਦੁਆਰਾ ਓਪਨ ਕਰਦਾ ਰੈਨੋਵੇਟ ਕਰਤਾ ਲੇਕਿਨ ਜੋ ਉਹਨਾਂ ਨੇ ਕੰਡੀਸ਼ਨ ਕੀਤੀ ਹੋਈ ਘੱਟ ਗਿਣਤੀਆਂ ਦੀ ਉਹਨਾਂ ਬਾਰੇ ਕੋਈ ਗੱਲ ਕਰਕੇ ਅਸੀਂ ਕਿੰਨਾ ਸਾਹਿਬ ਲਿਆ ਫਿਰ ਪੁੱਲਰ ਸਾਹਿਬ ਸਵਾਲ ਇਹ ਹੈ ਅਸੀਂ ਕਿੰਨਾ ਸਾਹਿਬ ਲਿਆ ਸਵਾਲ ਇਹ ਤੁਸੀਂ ਕਹੋਗੇ ਜਿਹੜੇ ਹੁਣ ਰੋਹਿੰਗਾ ਆ ਗਏ ਸੀ ਉਹਨਾਂ ਨੂੰ ਵੀ ਸਾਹਿਬ ਲੋ ਤੁਸੀਂ ਤੁਸੀਂ ਘੱਟ ਗਿਣਤੀਆਂ ਦੇ ਉਹਨਾਂ ਨੂੰ ਵੀ ਸਾਹਿਬ ਲੋ ਘੱਟ ਗਿਣਤੀਆਂ ਤੇ ਇੱਕ ਡਿਬੇਟ ਕਰਾ ਦਿਓ ਤੇ ਅਸੀਂ ਘੱਟ ਗਿਣਤੀਆਂ ਤੇ ਕਰ ਲੈਨੇ ਆ ਉਹਨਾਂ ਦੀ ਵੀ ਤੁਹਾਡੀ ਵੀ ਕਰ ਲਾਂਗੇ ਕੋਈ ਕਰੋ ਰੱਖੋ ਤੁਸੀਂ ਸਵਾਲ ਇਹ ਹੈ ਵੀ ਇਹ ਕਾਰੀਡੋਰ ਦਾ ਮਾਮਲਾ ਹੈ ਸਿੱਖਾਂ ਦੇ ਸੈਂਟੀਮੈਂਟ ਹੈ ਗੁਰਦੁਆਰਿਆਂ ਨੂੰ ਉਹ ਰੈਨੋਵੇਟ ਕਰਕੇ ਖੋਲ ਰਹੇ ਨੇ ਗੱਲ ਕਿਉਂ ਚੁੱਕੀ ਜਿਹਦੇ ਚ ਚਲੋ ਕਿਸੇ ਨੂੰ ਇਤਰਾਜ਼ ਵੀ ਹੋ ਸਕਦਾ ਵੈਸੇ ਵਿਰੋਧੀ ਪਾਰਟੀਆਂ ਇਤਰਾਜ਼ ਕਰਨ ਨੂੰ ਬਣੀਆਂ ਹੁੰਦੀਆਂ ਹੈ ਮੇਰੀ ਇਹ ਬੇਨਤੀ ਹੈ ਵੀ ਜੇ ਮੰਨ ਲਓ ਮੀਟਿੰਗ ਹੁੰਦੀ ਹੈ ਤੇ ਉਹਦੇ 'ਚ ਕੁਝ ਫਾਈਨਲ ਹੋ ਜਾਂਦਾ ਹੈ ਤੇ ਜੇ ਆਹੀ ਰਿਸਟ੍ਰਿਕਸ਼ਨਾਂ ਤੇ ਜਾਂ ਆਹੀ ਸ਼ਰਤਾਂ ਤੇ ਹੋ ਜਾਂਦਾ ਹੈ ਤੇ ਇਹਦੇ ਨਾਲ ਸਾਡੇ ਬਹੁਤ ਖਿਲਾਫ ਗੱਲ ਜਾਊਗੀ ਸਾਡੀ ਇਹ ਬੇਨਤੀ ਹੈ ਜੇ ਸਾਨੂੰ ਇਹ ਪੁਆਇੰਟ ਪਤਾ ਲੱਗਿਆ ਹੈ ਤੇ ਅਸੀਂ ਮੀਡੀਆ ਦੇ ਰਾਹੀਂ ਪਾਕਿਸਤਾਨ ਵਾਲਿਆਂ ਨੂੰ ਵੀ ਬੇਨਤੀ ਕੀਤੀ ਹੈ ਲੋਕਲ ਬੈਠਿਆਂ ਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਜੇ ਚਾਰੇ ਪੰਜੇ ਆਹ ਰਿਸਟ੍ਰਿਕਸ਼ਨ ਲੱਗਦੀਆਂ ਹੈ ਸਾਡੇ ਉਹਦੇ ਵਿੱਚ ਕੰਡੀਸ਼ਨ ਲੱਗਦੀਆਂ ਹੈ ਜਾਂ ਜਿਵੇਂ ਹੁਣ ਕਹਿੰਦੇ 700 ਦੀ ਮਨਜ਼ੂਰੀ ਮਿਲ ਗਈ ਬਾਅਦ 'ਚ 1000 ਦੀ ਹੋ ਜਾਊਗੀ ਇਹਦੇ ਨਾਲ ਕੋਈ ਫਾਇਦਾ ਨਹੀਂ ਹੋਣਾ ਜਿੰਨਾ 400-500 ਕਰੋੜ ਰੁਪਈਆ ਹਿੰਦੁਸਤਾਨ ਦੀ ਸਰਕਾਰ ਦਾ ਲੱਗ ਰਿਹਾ ਜਿਹੜਾ MOU ਇੱਕ ਵਾਰੀ ਹੋ ਗਿਆ ਫਿਰ ਸਰਕਾਰਾਂ ਦੇ ਫੈਸਲੇ ਬਦਲ ਦੇ ਕਿਤੇ ਸੌਖਾ ਕੰਮ ਹੈ ਜਦੋਂ ਇੱਕ ਵਾਰੀ ਜਿਹੜਾ ਡਰਾਫਟ ਹੋ ਗਿਆ ਮੁੜ ਕੇ ਉਹਨੂੰ ਬਦਲਣ ਵਾਸਤੇ ਫਿਰ ਬੜਾ ਲੰਮਾ ਸਮਾਂ ਲੱਗੂਗਾ ਇਸ ਕਰਕੇ ਜਿਹੜੀਆਂ ਸਾਡੀਆਂ ਰਿਸਟ੍ਰਿਕਸ਼ਨ ਹੈ ਅਸੀਂ ਹੋਰ ਨਹੀਂ ਤਾਂ ਕਿਤੇ ਮੀਡੀਆ ਰਾਹੀਂ ਕਿਤੇ ਨਾ ਕਿਤੇ ਤਾਂ ਪਹੁੰਚਣਗੇ ਨਾ ਉਹਦੇ ਵਿੱਚ ਬੈਠਾ ਬੰਦਾ ਵੀ ਦਿਆਲੂ ਹੋ ਸਕਦਾ ਇਮਰਾਨ ਖਾਨ ਸਾਹਿਬ ਤੱਕ ਪੂਰੀ ਗੱਲ ਹੀ ਨਾ ਪਹੁੰਚੀ ਹੋਵੇ ਥੱਲੇ ਜਿਹੜੇ ਮੰਤਰੀ ਜਾਂ ਜਿਹੜੇ ਡਿਊਟੀਆਂ ਲੱਗੀਆਂ ਉਹਨਾਂ 'ਚ ਕੋਈ ਕੁਤਾਹੀ ਹੋਵੇ ਇਸ ਕਰਕੇ ਅਸੀਂ ਤਾਂ ਮੀਡੀਆ ਦੇ ਰਾਹੀਂ ਇੱਕ ਪੋਜ਼ਿਟਿਵ ਬੇਨਤੀ ਪੜਾਈ ਹੈ ਇਸ ਤੋਂ ਵੱਧ ਸਾਡੀ ਕੋਈ ਹੋਰ ਗੱਲ ਨਹੀਂ ਹੈ ਤੇ ਇਹ ਸਾਡੀਆਂ ਪੰਜੇ ਜਿਹੜੀਆਂ ਰਿਸਟ੍ਰਿਕਸ਼ਨ ਹੈਗੀਆਂ ਇਹਨਾਂ ਨੂੰ ਰਿਮੂਵ ਕਰੇ ਪਾਕਿਸਤਾਨ ਤੇ ਚੰਗੀ ਗੱਲ ਆ ਅਸੀਂ ਤਾਂ ਇਹੀ ਸਵਾਗਤ ਕਰਦੇ ਚਲੋ ਮੈਂ ਚਰਚਾ ਨੂੰ ਹੋਰ ਅੱਗੇ ਨਹੀਂ ਵਧਾ ਸਕਦਾ ਆਪਣੇ ਕੋਲ ਵਕਤ ਇੰਨਾ ਹੀ ਹੈ ਬਹੁਤ ਧੰਨਵਾਦ ਚੰਨੀ ਬਰਾੜ ਤੁਹਾਡਾ ਮੁਹੰਮਦ ਖਾਲੀ ਤੁਹਾਡਾ ਬਹੁਤ ਧੰਨਵਾਦ ਹਰਜੀਤ ਭੱਲਰ ਤੁਹਾਡਾ ਬਹੁਤ ਧੰਨਵਾਦ ਚੰਚਾ ਮਨੋਹਰ ਸਿੰਘ ਜੀ ਤੁਹਾਡਾ ਬਹੁਤ ਧੰਨਵਾਦ ਨੀਲ ਗਰਗ ਜੀ ਤੁਹਾਡਾ ਬਹੁਤ ਧੰਨਵਾਦ
ਇਹ ਸਵਾਲ ਆਪਣੇ ਆਪ ਵਿੱਚ ਉਹ ਤਿੱਕਰ ਵੱਡਾ ਹੋਊਗਾ ਜਦੋਂ ਤਿੱਕਰ ਲੰਘ ਦੀ ਉਸਾਰੀ ਦਾ ਕੰਮ ਮੁਕੰਮਲ ਨਹੀਂ ਹੋ ਜਾਂਦਾ ਗਾ। ਕਿੰਨੇ ਫੇਸ ਦੇ ਵਿੱਚ ਇਹ ਕੰਮ ਮੁਕੰਮਲ ਹੋਣਾ, ਦੋਨਾਂ ਸਰਕਾਰਾਂ ਦੇ ਨੁਮਾਇੰਦਿਆਂ ਵੱਲੋਂ ਇਹ ਸਥਿਤੀ ਸਾਫ਼ ਕਰਨੀ ਚਾਹੀਦੀ ਹੈ, ਕਿੰਨੇ ਫੀਸਦੀ ਕੰਮ ਉੱਧਰ ਹੋ ਚੁੱਕਿਆ, ਕਿੰਨੇ ਫੀਸਦੀ ਕੰਮ ਇੱਧਰ ਹੋ ਚੁੱਕਿਆ, ਦੋਨਾਂ ਸਰਕਾਰਾਂ ਦੀ ਡੈਡਲਾਈਨ ਕੀ ਹੈਗੀ ਆ, ਇਹ ਸਭ ਦੇ ਵਿਚਾਲੇ ਜਿਹੜੀ ਗੁੰਮਰਾਹ ਕਰਨ ਵਾਲੀ ਸਿਆਸਤ ਹੈ ਉਹ ਨਹੀਂ ਹੋਣੀ ਚਾਹੀਦੀ ਗੀ। ਤੱਥ ਜਿਹੜੇ ਸਾਹਮਣੇ ਰੱਖਣੇ ਚਾਹੀਦੇ ਆ, ਉੱਧਰਲੀ ਸਰਕਾਰ ਨੂੰ ਵੀ, ਇੱਧਰਲੀ ਸਰਕਾਰ ਨੂੰ ਵੀ, ਸਾਰਿਆਂ ਨੂੰ ਤੱਥ ਰੱਖ ਕੇ ਹੀ ਅੱਗੇ ਚਰਚਾ ਨੂੰ ਵਧਾਉਣਾ ਚਾਹੀਦਾ ਹੈਗਾ। ਕਰਤਾਰਪੁਰ ਲੰਘ ਤੇ ਅੜਿੱਕੇ ਵਾਲੇ ਬਿਆਨ ਅੱਜ ਦੇ ਨਹੀਂ ਆ ਰਹੇਗੇ, ਇਸ ਤੋਂ ਪਹਿਲਾਂ ਵੀ ਆਏ ਆ ਅਤੇ ਉਮੀਦ ਕਰਦੇ ਹਾਂ ਕਿ ਅੱਗੇ ਵੀ ਆਉਣਗੇ। ਪਰ ਜੇ ਧਰਮ ਨੂੰ ਧਰਮ ਦੇ ਨਾਂ 'ਤੇ ਹੀ ਸੋਚਿਆ ਜਾਵੇ, 550ਵੇਂ ਪ੍ਰਕਾਸ਼ ਪੁਰਬ ਨੂੰ ਅਸੀਂ ਮਨਾਉਣ ਜਾ ਰਹੇ ਹੈਗੇ ਹਾਂ, ਜੇ ਗੁਰੂ ਨਾਨਕ ਸਾਹਿਬ ਦੇ ਫਲਸਫੇ 'ਤੇ ਹੀ ਗੱਲ ਕੀਤੀ ਜਾਵੇ ਤਾਂ ਸ਼ਾਇਦ ਅੜਿੱਕੇ ਵਾਲੇ ਬਿਆਨ ਕਦੇ ਆਉਣਗੇ ਨਹੀਂ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਤਾਂ ਕਦੇ ਅੜਿੱਕਾ ਕਿਸੇ ਚੀਜ਼ 'ਚ ਆਉਣ ਨਹੀਂ ਦਿੱਤਾ, ਉਹਨਾਂ ਨੇ ਤਾਂ ਸਾਰਿਆਂ ਨੂੰ ਜੋੜਿਆ। ਸਰਬ ਸਾਂਝੀ ਵਾਲਤਾ ਦਾ ਜੇ ਸੁਨੇਹਾ ਗੁਰੂ ਨਾਨਕ ਸਾਹਿਬ ਦਾ ਮੰਨਿਆ ਜਾਊਗਾ ਤਾਂ ਸ਼ਾਇਦ ਇਹ ਚਰਚਾ ਸਾਨੂੰ ਫਿਰ ਨਾ ਕਰਨੀ ਪਵੇ, ਪਰ ਚਰਚਾ ਕਰਨੀ ਪਊਗੀ ਮੈਨੂੰ ਪਤਾ। ਬਹੁਤ ਧੰਨਵਾਦ।